शिविंदर जी मेरे नाल जुड़ गए ने। शिविंदर जी सत श्री अकाल। शुक्रिया धन्यवाद सर, मेहरबानी जी। जी शिविंदर जी, सब तो पहला तो आप गल करिए चन्नू दे चन्नी दे साडू का मुंडा जिहड़ा जी वह फड़ गया, कहिंदे मन मुन गया कुछ, इहदा की है सारा मामला, थोड़ा जिहा चानण पा दिओ जी। जी देखो गल इह कि चन्नी दे साडू का मुंडा जां कह लो भी उहदी साली का मुंडा, ठीक है जी, उहदे हुण अपने क्योंकि खबरां डायरेक्ट हुण साडे कोल उहदियां नहीं आ रहियां, इहदा हुण एजेंसियां राहीं आणगियां भी उन्होंने जिहदे मूहरे उह मन्निया भी देखो जी उहने उहने अपनी अपने कहा भी हां जी आ मेरे कोल सीगा ते उहदे तों पड़ताल होई है ते उह पड़ताल विच कह रिहा कि एनफोर्समेंट डायरेक्टोरेट दे अधिकारियों ने दस्या है कि उहदे भाणजे दे कोल भाणजे लग्गिया भतीजा हुंदा जी, साडू दा मुंडा भतीजा हुंदा, भतीजा भतीजा लग्गिया ते जिहड़ा कि टिकाणियां दे उत्ते ईडी ने छापे मारिया ते 10 करोड़ की जिहड़ी रकम बरामद होई सीगी ते नाल दी नाल उहदी ही हैगी है, इह गल उहने मन्नी है ते हालांकि मामले की जी जांच है वह अधिकारियों ने अधिकारित तौर पर भी जी पुष्टि नहीं की हैगी, पर जो खबर आ गई अज के अखबारों में भी लगभग छाइया हुई ने खबर से तो बाद भी जोड़ा मीडिया उत्ते भी टीवी मीडिया उत्ते भी तो अपने डिजिटल मीडिया उत्ते भी खबर ने अपनी थां मल्ली हुई है जिदे लगभग अपने गुनाह भी कबूल कर रहा, यह भी कह रहा भी हाँ जी माइनिंग तो जी आमदन हुई सी यह भी जोड़ा है अधिकारियों ददलिया भी वसूली गई रकम हैगी ईडी के जलंधर पिछले जोड़ा दफ्तर है वो भुपिंदर सिंह हनी 3 फरवरी पूछगिछ लिए बुलाया गया, अद्धी रात में गिरफ्तारी दी गई थी ईडी वालों हनी जोड़ा है वधीक सैशन जज मनजिंदर सिंह की अदालत में पेश किया गया, 8 फरवरी तक हूं दसया जा रहा है जी, कल 8 फरवरी है उन्होंने रिमांड ज भेज दिता गया है, सो ये जी घटना हैगी है हुण देखो आम तौर के उत्ते जो हुण बाहर आओ उदों उहदा बयान बदलता कि नहीं बदलता, लेकिन हाल की घड़ी बयान आ भी जी उन्हें गल्लां मन लिया ने, हुण यह एक कांग्रेस लई सिरदर्दी है इहदे विच चन्नी लई खास कर भी चन्नी उहदा किवें उहदे नाल नजिठणगे, दूजी चीज इको ही लॉजिक हो सकता वा नजिठण का बंदा मन जाए फिर तो कोई लॉजिक होंदा ही नहीं, पर एक है भी देखो जी उहदे सामने अधिकारियों सामने तो बंदे नूं बोलना पै गया मजबूरी हो गई जा एक लॉजिक हो रहा कि यूपी दे विच इस तरह के 2-3 बंदे फड़े सीगे उन्हां कोल 250 करोड़ की प्रॉपर्टी सी, ठीक है ते भी साडे बंदे कोल 10 करोड़ की आ, मतलब हल्के हल्के एक बहाने ने जिहड़े हैगे ने बचण दे। चलो ये तो बहाने है जी, बचदे आ की बचदा ते हुण जिहड़ा पंजाब दे मुख्यमंत्री दा जिहड़ा चेहरा है कांग्रेस ने ऐलान कर दिता चन्नी नूं, हुण इन्हां दी सियासत जिहड़ी है किधर नूं जाऊगी, की सिद्धू साहब चुप करके बैठणगे तुरनगे, क्योंकि सिद्धू साहब कहिंदे भरावो दर्शनी घोड़ा ना बना दिओ। देखो एक तो मैनू यह लगता ही सीगा भी इहदे विच ना चन्नी ने बाजी मारनी हैगी आ, क्योंकि जिवें जी कहानी चलन लगी सी जिवें अंदरों सिद्धू दा विरोध है, हालांकि आपां इह गल कहिंदे होए आ इस मंच तों भी शुरू तों ही जिहड़ा सिद्धू है वह असल मुद्दे तो लैके आ रहा केंद्र दे विच, ठीक है, लेकिन वह जिहड़े मुद्दे लैके आ रहा ना उहदे तों विरोधी तां की कांग्रेसी भी बिल्कुल 75-25 जां मैं तो 50-50 कहना हुंदा 75-25 मैं आपां तां करके कहिंदे ने 75 जदों सरकार बन जांदी है 25 आपोजिशन च ते फिर जदों उहनां दी सरकार बन जांदी उहनां दे 75 हो जांदे बाकियां दी आपोजिशन च 25 रह जांदे। हुण मसला ਇਹ ਆ ਗਿਆ ਕਿ ਸਿੱਧੂ ਲਈ ਤਾਂ ਹਾਲ ਦੀ ਘੜੀ ਨਾ ਰੌਲਾ ਪਾਉਣ ਦੀ ਜਗ੍ਹਾ ਪਹਿਲਾਂ ਤਾਂ ਉਹਦੇ ਲਈ ਵੱਡੀ ਚੁਣੌਤੀ ਹੋਏਗੀ ਆਪਣੀ ਸੀਟ ਕੱਢਣੀ, ਤੇ ਅਸੀਂ ਵੀ ਚਾਹੁੰਦੇ ਹਾਂ ਮਤਲਬ ਵੀ ਕੋਈ ਜਿਹੜਾ ਬੰਦਾ ਮੁੱਦੇ ਚੱਕਦਾ ਉਹ ਜ਼ਰੂਰ ਪਹੁੰਚੇ, ਠੀਕ ਹੈ, ਉਹ ਮਤਲਬ ਐਜ ਏ ਜਰਨਲਿਸਟ ਤੁਸੀਂ ਐਜ ਏ ਅੱਜ ਇੱਕ ਚੰਗੇ ਲੋਕਤੰਤਰ ਦੀ ਜਿਹੜੀ ਹੈਗੀ ਹੈ ਨਾ ਇੱਛਾ ਕਰਨ ਵਾਲੇ ਬੰਦੇ ਉਸ ਐਂਗਲ ਤੋਂ ਕਹਿੰਦੇ, ਹਾਲਾਂਕਿ ਸਾਡਾ ਕੋਈ ਅਸੀਂ ਸਿੱਧੂ ਨੂੰ ਵੀ ਬਰਾਬਰ ਦੇ ਆਪਾਂ ਉਹਦੀ ਉਹ ਆਲੋਚਨਾ ਕਰਦੇ ਹਾਂ ਕਿਸੇ ਦੀ ਵੀ, ਪਰ ਜਿਹੜਾ ਮੁੱਦੇ ਚੁੱਕਦਾ ਜਿੱਥੇ ਮੁੱਦਾ ਤੇ ਗੱਲ ਆ ਉੱਥੇ ਤਾਰੀਫ ਕਰਨ 'ਚ ਕਿਹੜਾ ਢਿੱਡ ਦੁਖਦਾ ਆਪਣਾ। ਹਾਂ ਤੇ ਦੂਜੀ ਚੀਜ਼ ਹੈਗੀ ਹੈ ਕਿ ਅਸੀਂ ਤਾਂ ਚਾਹੁੰਦੇ ਹਾਂ ਵੀ ਉਹ ਪਰ ਉੱਥੇ ਦੇ ਹਾਲਾਤ ਕੀ ਨੇ ਉਹ ਮਤਲਬ ਆਉਂਦੇ ਸਮੇਂ ਦੇ ਵਿੱਚ ਬਹੁਤ ਵੱਡੀ ਚੁਣੌਤੀ ਹੈ, ਉਸ ਹਲਕੇ ਦੇ ਵਿੱਚ ਮੈਂ ਪਿਛਲੀ ਵਾਰ ਗੱਲ ਵੀ ਕੀਤੀ ਸੀ ਵੀ ਜਿਹੜੀ ਮਜੀਠੀਏ ਹੁਣੇ ਕਾਂਗਰਸੀ ਕੌਂਸਲਰਾਂ ਹੀ ਕੰਮ ਖਰਾਬ ਕਰਨ ਲੱਗੇ ਨੇ ਨਾ ਵੀ ਉਹ ਮਤਲਬ ਕਿੰਨਾ ਕਰਦੇ ਨੇ, ਇੱਕ ਤਾਂ ਉਹਨਾਂ ਲਈ ਹਾਲ ਦੀ ਘੜੀ ਤਾਂ ਆਪਣਾ, ਕਿਉਂਕਿ ਦੇਖੋ ਜੇ ਸਿੱਧੂ ਜਿੱਤਦਾ
ਤਾਂ ਉਹ ਥੋੜੀ ਆਪਣੀ ਭੱਲ ਬਣਾ ਲੂਗਾ। ਉਹ ਕਿਵੇਂ ਬਣਾ ਲੂਗਾ? ਕਿਉਂਕਿ ਉਧਰੋਂ ਚੰਨੀ ਤੋਂ ਗੱਲ ਨਹੀਂ ਬਣਦੀ ਹੈਗੀ, ਕਾਂਗਰਸ ਨਹੀਂ ਜਿੱਤਦੀ, ਉਹ ਸਾਰਾ ਭਾਂਡਾ ਜਿਹੜਾ ਚੰਨੀ ਸਿਰ ਤੇ ਭੰਨਿਆ ਜਾ ਸਕਦਾ, ਤੇ ਸਿੱਧੂ ਇੱਕ ਉਹ ਚਿਹਰਾ ਬਣਿਆ ਜਾ ਸਕਦਾ ਵੀ ਦੇਖੋ ਜੀ ਮੈਂ ਤਾਂ, ਮੈਨੂੰ ਕਿਹੜਾ ਤੁਸੀਂ ਜ਼ਿੰਮੇਵਾਰੀ ਦਿੱਤੀ ਸੀਗੀ ਤੇ ਮੈਂ ਬਚ ਗਿਆ ਤੇ ਮੈਂ ਮੁੱਦੇ ਚੁੱਕ ਰਿਹਾ ਆਪਦਾ। ਉਹ ਇੱਕ ਵਿਰੋਧੀ ਧਿਰ ਦੇ ਵਿੱਚ ਸੀਰੀਅਸ ਹੋ ਕੇ ਮੁੱਦੇ ਚੁੱਕੇ, ਅੱਜ ਮੈਂ ਤਾੜੀਆਂ ਤੂੜੀਆਂ ਕੱਲ ਮਾਰ ਰਿਹਾ ਸੀ ਉਹ ਕੰਮ ਬੰਦ ਕਰੇ, ਠੀਕ ਹੈ? ਤੇ ਕਿਉਂਕਿ ਮੁੱਦੇ ਹੈਗੇ ਨੇ ਉਹਦੇ ਕੋਲ, ਹਾਲਾਂਕਿ ਬਹੁਤੇ ਮੈਨੂੰ ਤਾਂ ਕੁਛ ਬੰਦੇ ਕਹਿੰਦੇ ਨੇ ਵੀ ਇਹਨੇ ਪ੍ਰੋਪਰ ਤਿਆਰੀ ਕੀਤੀ, ਆਪਣੀ ਹੋਮਵਰਕ ਕੀਤਾ ਹੋਇਆ। ਆਮ ਤੌਰ ਤੇ ਮੈਂ ਪਹਿਲਾਂ ਹੈਰਾਨ ਹੁੰਦਾ ਸੀ ਵੀ ਇਹ ਬੰਦਾ ਨੌਨ ਸੀਰੀਅਸ ਹੈ, ਇੱਕ ਦੋ ਵਾਰ ਮੈਂ ਮਿਲਿਆ ਨੌਨ ਸੀਰੀਅਸ ਹੀ ਲੱਗਿਆ ਮੈਨੂੰ, ਹਾਲਾਂਕਿ ਮੈਂ ਬੜੀ ਪੁਰਾਣੀ ਗੱਲ ਕਰ ਰਿਹਾ ਹੈਗਾ ਹੈ। ਤੇ ਵੀ ਇਹ ਬੰਦਾ ਜਿਹੜਾ ਮੁੱਦੇ ਚੁੱਕਦਾ, ਉਹ ਕਹਿੰਦੇ ਵੀ ਇਹਨੇ ਪ੍ਰੋਪਰ ਟ੍ਰੇਨਿੰਗ ਲਈ ਹੈ, ਇਹਨੇ ਆਪਣੇ ਜਿਹੜੇ ਕੁਛ ਇੰਟਲੈਕਚੁਅਲ ਨੂੰ ਜਿਹੜਾ ਨਾਲ ਲੈ ਕੇ ਇੱਕ ਹੋਮਵਰਕ ਕਰਵਾਇਆ ਹੈਗਾ। ਤੇ ਉਹ ਮੇਰਾ ਇੱਕ ਸਾਥੀ ਪੱਤਰਕਾਰ ਦੱਸਦਾ ਸੀ ਕਿ ਵਿੱਚੋਂ ਇਹਨੂੰ ਫਟਾਫਟ ਗੁੱਸੇ 'ਚ ਬੋਲਣ ਦੀ ਤਾਂ ਵੀ ਆਦਤ ਆ ਵੀ ਉਹ ਰੱਟੇ ਲਾਏ ਹੁੰਦੇ ਨੇ ਇਹਨੇ ਸਾਰੇ ਮੁੱਦੇ ਹੈ, ਤੇ ਜਦੋਂ ਭੁੱਲ ਜਾਂਦਾ ਫਿਰ ਹੁੰਦਾ ਵੀ ਯਾਰ ਤੂੰ ਮੈਨੂੰ ਵਿੱਚੋਂ ਕਿਉਂ ਟੋਕ ਦਿੱਤਾ ਹੈ। ਖੈਰ ਕੁਛ ਵੀ ਹੈ, ਲੇਕਿਨ ਚਾਹੇ ਰੱਟੇ ਲਾ ਕੇ ਗੱਲ ਕਰਦਾ ਪਰ ਮੁੱਦੇ ਚੁੱਕ ਰਿਹਾ ਹੈਗਾ, ਜਿਹੜੀ ਵੱਡੀ ਚੀਜ਼ ਹੈ ਇਹ ਮੁੱਦੇ ਚੁੱਕਦਾ ਰਹੇ ਤੇ ਉਹ ਰੱਟਿਆਂ ਨੂੰ ਅਮਲੀ ਜੀਵਨ ਵਿੱਚ ਵੀ ਲੈ ਕੇ ਆਵੇ, ਪਤਾ ਲੱਗੇ, ਕਿਉਂਕਿ ਰੱਟੇ ਵਾਲਾ ਬੰਦਾ ਛੇਤੀ ਫਸ ਜਾਂਦਾ ਹੁੰਦਾ, ਠੀਕ ਹੈ? ਤੇ ਦੂਸਰੀ ਚੀਜ਼ ਇਹ ਹੈਗੀ ਆ ਵੀ ਸਿੱਧੂ ਜੇਕਰ ਵਿਰੋਧੀ ਧਿਰ ਦੇ ਵਿੱਚ, ਮਤਲਬ ਕਾਂਗਰਸ 'ਚ ਸੱਤਾ 'ਚ ਨਹੀਂ ਬਣਦੀ ਜਾਂ ਕਾਂਗਰਸ ਕਾਮਯਾਬ ਨਹੀਂ ਹੁੰਦੀ ਇਹ ਤੇ ਚੰਨੀ ਦੇ ਸਿਰ ਤੇ ਠੀਕਰਾ ਹੋ ਜੂ, ਤਾਂ ਉਹਦੇ ਲਈ ਇੱਕ ਉਹ ਹੋ ਗਈ ਹੈਗੀ ਆ ਵੀ ਆਉਣ ਵਾਲੀ ਸੰਭਾਵਨਾ ਬਚੀ ਆ ਫਿਊਚਰ ਦੀ। ਲੇਕਿਨ ਜੇਕਰ ਕਾਂਗਰਸ ਸੱਤਾ ਦੇ ਵਿੱਚ ਵੀ ਆ ਜਾਂਦੀ ਹੈ, ਚਲੋ ਆਏ ਨਾ ਆਏ ਵੱਖਰਾ, ਪਰ ਜੇ ਸਿੱਧੂ ਆਪਣੀ ਸੀਟ ਨਹੀਂ ਕੱਢ ਸਕਿਆ ਤਾਂ ਉਹਦੀ ਪੋਲੀਟੀਕਲੀ ਤੌਰ ਤੇ ਜਿਹੜਾ ਕਾਫੀ ਵੱਡੀ ਜਿਹੜੀ ਇੱਕ ਤਰ੍ਹਾਂ ਦੀ ਕਹਿ ਸਕਦੇ ਉਹਦਾ ਨੁਕਸਾਨ ਹੋਏਗਾ। ਫਿਰ ਜਿਵੇਂ ਬਹੁਤੇ ਬੰਦੇ ਤੁਲਨਾ ਕਰਦੇ ਵੀ ਇਹਦਾ ਕਿਤੇ ਹਾਲ ਵੀ ਜਗਮੀਤ ਬਰਾੜਾ ਕਰਨਾ ਹੋ ਜੇ, ਠੀਕ ਹੈ? ਤੇ ਚੰਨੀ ਦੇ ਬਾਰੇ ਤਾਂ ਲਗਭਗ ਤੈਅ ਸੀਗਾ ਜਾਣ ਵਾਲੀ, ਇਸ ਸਭ ਦਾ ਕਾਰਨ ਸੀ ਕਿ ਇੱਕ ਤਾਂ ਚੰਨੀ ਨੂੰ ਕਾਂਗਰਸ ਪੰਜਾਬ ਦਾ ਚਿਹਰਾ ਮੰਨ ਕੇ ਨਹੀਂ ਚੱਲਦੀ ਹੈਗੀ, ਉਹ ਮੰਨ ਕੇ ਚੱਲਦੀ ਹੈ ਵੀ ਇੱਕ ਨੈਸ਼ਨਲ ਚਿਹਰਾ ਹੈਗਾ, ਇਹਦੇ ਚਿਹਰੇ ਦੇ ਸਿਰ ਤੇ ਅਸੀਂ ਆਪਣੀ ਜਿਹੜੀ ਸਿਆਸਤ ਕਰਨੀ ਆ ਉਹ ਕਰਨੀ ਹੈਗੀ ਹੈ ਪੂਰੇ ਭਾਰਤ ਦੇ ਵਿੱਚ। ਵੀ ਦੇਖੋ ਅਸੀਂ ਇੱਕ ਦਲਿਤ ਮੁੱਖ ਮੰਤਰੀ ਦਿੱਤਾ ਹੈਗਾ, ਆਹ ਦੇਖੋ ਦਲਿਤ ਮੁੱਖ ਮੰਤਰੀ ਉਹ ਸੂਬੇ ਵਿੱਚ ਦਿੱਤਾ ਜਿਹੜੇ ਸੂਬਾ ਪੰਜਾਬ ਸੂਬੇ ਦਿੱਤਾ 32% ਜਿਹੜੀ ਦਲਿਤ ਆਬਾਦੀ ਹੈ, ਇਹ ਤਾਂ ਹੋ ਗਈ ਕਾਂਗਰਸੀ ਸਿਆਸਤ ਜੀ। ਇਹ ਹੁਣ ਇੰਪਲੀਮੈਂਟ ਕਿੰਨੀ ਹੁੰਦੀ ਹੈ ਜਾਂ ਨਹੀਂ ਹੁੰਦੀ ਇਹ ਬਾਅਦ ਦੀ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ 32% ਤੋਂ ਥੋੜਾ ਜਿਹਾ ਉੱਤੇ ਦਲਿਤਾਂ ਦੀ ਆਬਾਦੀ ਹੈ ਟੋਟਲ, ਤੇ ਇਹਦੇ ਵਿੱਚੋਂ 39 ਸਬ ਕਾਸਟਾਂ ਦੇ ਵਿੱਚ ਦਲਿਤ ਵੰਡੇ ਹੋਏ ਨੇ, ਠੀਕ ਹੈ? ਤੇ ਉਹਨਾਂ ਦੇ ਡੇਰੇ ਵੀ ਵੱਖਰੇ ਨੇ, ਉਹਨਾਂ ਦੀਆਂ ਮਾਨਤਾਵਾਂ ਵੀ ਵੱਖਰੀਆਂ ਨੇ, ਤੇ ਕਈ ਥਾਵਾਂ ਦੇ ਉੱਤੇ ਉਹਨਾਂ ਦੇ ਨਾ ਆਪਸ ਵਿੱਚ ਟਕਰਾਅ ਵੀ ਹੈਗਾ, ਵਿਸ਼ਵਾਸਾਂ ਦਾ ਵੀ, ਜਾਤੀ ਦਾ ਵੀ। ਹੁਣ ਦੋ ਚੀਜ਼ਾਂ ਨੇ, ਉਹਨਾਂ ਦੀ ਪੋਲੀਟੀਕਲ ਆਈਡੈਂਟੀ ਹੈਗੀ ਹੈ ਜਿਹੜੀ, ਇੱਕ ਤਾਂ ਹੈਗੀ ਹੈ ਪੋਲੀਟੀਕਲ ਆਈਡੈਂਟੀ, ਇੱਕ ਹੈਗੀ ਕੰਸਟੀਟਿਊਸ਼ਨਲ ਆਈਡੈਂਟੀ ਜਿਹੜੀ ਹੈਗੀ ਹੈ ਪੋਲੀਟੀਕਲ ਆਈਡੈਂਟੀ। ਉਹ ਤਾਂ ਕਿਸੇ ਦੀ ਰਾਮਦਾਸੀਆ ਵਾ, ਕਿਸੇ ਦੀ ਬਾਲਮਿਕਾ, ਇੱਦਾਂ ਕਰਕੇ 39 ਕਾਸਟਾਂ ਹੈਗੀਆਂ, ਠੀਕ ਹੈ? ਜਿਹੜੀ ਕੰਸਟੀਟਿਊਸ਼ਨਲ ਆਈਡੈਂਟੀ ਆ ਉਹ ਹੈਗੀ ਹੈ SC, ਠੀਕ ਹੈ? ਹੁਣ ਉਹ ਚੰਨੀ ਵਾਲੇ ਮਾਮਲੇ ਵਿੱਚ ਆਪਣੀ ਪੋਲੀਟੀਕਲ ਆਈਡੈਂਟੀ ਹੈ ਜਿਹੜੀ ਉਹਨੂੰ ਵੀ ਉਹਨੂੰ ਜਿਉਂਦਾ ਰੱਖਦੇ ਨੇ ਜਾਂ ਫਿਰ ਉਹਨੂੰ ਥੋੜਾ ਜਿਹਾ ਪਰਾਂ ਰੱਖ ਕੇ ਕੰਸਟੀਟਿਊਸ਼ਨਲ ਆਈਡੈਂਟੀ ਨੂੰ ਕਬੂਲ ਕਰਦੇ ਨੇ। ਜੇ ਤਾਂ ਉਹ ਆਈਡੈਂਟੀ ਕੰਸਟੀਟਿਊਸ਼ਨ ਨੂੰ ਅਡੋਪਟ ਕਰਦੇ ਨੇ ਵਿਧਾਨਕ ਹਸਤੀ ਨੂੰ, ਤਾਂ ਸਿੱਧੀ ਗੱਲ ਹੈ ਕਿ ਕਾਂਗਰਸ ਨੂੰ ਤੇ ਚੰਨੀ ਨੂੰ ਉਹਦਾ ਫਾਇਦਾ ਮਿਲੂਗਾ, ਠੀਕ ਹੈ? ਜੇ ਅਜੇ ਵੀ ਉਹਨਾਂ ਵਿੱਚ ਜੇ, ਕਿਉਂਕਿ ਸਾਰਾ ਸਮਾਜ ਵਰਗਾਂ 'ਚ ਵੰਡਿਆ ਹੋਇਆ, ਜਾਤਾਂ 'ਚ ਵੰਡਿਆ ਹੋਇਆ, ਤੇ ਦਲਿਤ ਵੋਟ ਕਦੇ ਵੀ ਪੰਜਾਬ ਦੇ ਵਿੱਚ ਇੱਕ ਤਰਫਾ ਨਹੀਂ ਬਈ ਹੈਗੀ, ਠੀਕ ਹੈ? ਤੇ ਇਸ ਕਰਕੇ ਫਿਰ ਮਤਲਬ ਕਹਿ ਸਕਦੇ ਵੀ ਕਾਂਗਰਸ ਨੂੰ ਉਸ ਤਰ੍ਹਾਂ ਦਾ ਫਾਇਦਾ ਨਹੀਂ ਮਿਲੂ। ਪਰ ਇੱਕ ਚੀਜ਼ ਹੈਗੀ ਹੈ ਕਿ ਪੰਜਾਬ 'ਚ ਜਿਹੜੇ ਭਾਈਚਾਰੇ ਵਿੱਚ ਚੰਨੀ ਆਉਂਦਾ, ਉਹਦੀ ਇੱਕ ਵੱਡੀ ਗਿਣਤੀ ਹੈ, ਸਾਧਨ ਸੰਪੰਨ ਵੀ ਹੈਗਾ ਉਹ ਭਾਈਚਾਰਾ ਹੈ, ਤੇ ਉਹਦਾ ਇੱਕ ਫਾਇਦਾ ਜਿਹੜਾ ਹੈਗਾ ਕਾਂਗਰਸ ਲੈਣ ਦੀ ਕੋਸ਼ਿਸ਼ ਕਰੂਗੀ। ਇਹ ਹੁਣ ਅੱਗੇ ਚੱਲ ਕੇ ਦੇਖਣਾ ਵੀ ਕਿੰਨਾ ਕੁ ਮਿਲੂਗਾ। ਇੱਕ ਪੁਆਇੰਟ ਜਿਹੜਾ ਕਿਸੇ ਵੱਡੇ ਪੱਤਰਕਾਰ ਨੇ ਵੀ ਨਹੀਂ ਫੜਿਆ, ਮੈਂ ਬੜਾ ਹੈਰਾਨ ਹਾਂ ਵੀ ਕਿਉਂ ਨਹੀਂ ਫੜਿਆ। ਦੇਖੋ ਕਾਂਗਰਸ ਨੇ ਤਾਂ ਇਹਨੂੰ ਕਿਹਾ ਵੀ ਇਹ ਦਲਿਤ ਚਿਹਰੇ ਤੌਰ ਤੇ ਪੇਸ਼ ਕਰ ਰਹੀ ਆ, ਪਰ ਚੰਨੀ ਨੇ ਕਦੇ ਆਪਣੇ ਆਪ ਨੂੰ ਦਲਿਤ ਚਿਹਰਾ ਨਹੀਂ ਕਿਹਾ ਹੈਗਾ। ਚੰਨੀ ਕਹਿੰਦਾ ਵਾ ਮੈਂ ਗਰੀਬ ਦਾ ਮੁੰਡਾ ਵਾ, ਗਰੀਬ ਦਾ ਮੁੰਡਾ। ਜਦੋਂ ਉਹ ਗੱਲ ਕਰਦਾ ਵੀ ਆਪਣੇ ਆਪ ਨੂੰ ਦਲਿਤ ਦੀ ਗੱਲ ਕਰਦਾ, ਫਿਰ ਉਹ ਵਿੱਚ ਦੀ ਕਿਸਾਨ ਦੀ ਵੀ ਗੱਲ ਕਰ ਜਾਂਦਾ, ਤੁਸੀਂ ਦੇਖਿਆ ਹੋਣਾ ਜੀ ਜੀ, ਉਹਦੀ ਨੈਸ਼ਨਲ ਇੰਟਰਵਿਊ ਦੇਖਿਆ, ਕਿਉਂਕਿ ਉੱਥੇ ਉਹ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਕਾਂਗਰਸ ਨੇ ਉਹਨੂੰ ਪਹਿਲੇ ਚਿਹਰਾ ਲਾਣ ਦਿੱਤਾ, ਪਰ ਮੈਂ ਬੈਲੈਂਸ ਬਣਾ ਕੇ ਚੱਲਾਂ ਕਿ ਮੈਂ ਸੈਪਰੇਟ ਨਾ ਹੋ ਜਾ, ਮੈਂ ਅਲੱਗ ਨਾ ਦਿਸਾਂ, ਕਿਉਂਕਿ ਮੈਂ ਇੱਕ ਜੁਆਇੰਟ ਜਾਂ ਚਿਹਰਾ ਦੱਸਾਂ ਵੀ ਹਾਂ ਭਾਈ ਮੈਂ ਹੈਗਾ। ਤੁਹਾਡਾ ਆਪਣੇ ਥੋੜਾ ਮੈਂ ਲੇਟ ਤਾਂ ਹੋ ਗਿਆ, ਮੈਂ ਇੱਕ ਨੈਸ਼ਨਲ ਟੀਵੀ ਤੇ ਡਿਬੇਟ ਦੇ ਵਿੱਚ ਸੀਗਾ, ਉੱਥੇ ਇੱਕ ਹੀ ਸਵਾਲ ਸੀ ਵੀ ਜੀ ਚੰਨੀ ਬਣਨ ਤੋਂ ਬਾਅਦ ਵੀ ਕਿਤੇ ਜਿਹੜੀ ਨੌਨ ਦਲਿਤ ਵੋਟ ਤਾਂ ਨੀ ਕਾਂਗਰਸ ਤੋਂ ਕੱਟੀ ਜਾਊਗੀ, ਮਤਲਬ ਇਹ ਮੈਨੂੰ ਲੱਗਦਾ ਵੀ ਇਹ ਜਦੋਂ ਆਪਾਂ ਸਵਾਲ ਕਰਦੇ ਹਾਂ ਉਹ ਸਵਾਲ ਨਾ, ਕਿਉਂਕਿ ਦਿੱਲੀ ਬੈਠੇ ਬੰਦੇ ਆਈ ਦੇਖਦੇ ਨੇ ਯੂਪੀ ਬਿਹਾਰ ਵਾਂਗੂ, ਹਾਲਾਂਕਿ ਪੰਜਾਬ ਦੇ ਵਿੱਚ ਇੱਕ ਤਾਂ ਚੀਜ਼ ਹੈਗੀ ਹੈ, ਚਲੋ ਜਾਤ ਦਾ ਥੋੜਾ ਮੋਟਾ ਤਾਂ ਹੁੰਦਾ ਵੀ ਦੇਖ ਲਓ ਜੀ ਫਲਾਣਾ ਬੰਦਾ ਬਣ ਗਿਆ ਆਏ ਹੈਗਾ, ਪਰ ਉਹਦੇ ਬਾਵਜੂਦ ਪੰਜਾਬ ਦੇ ਵਿੱਚ ਜਿਹੜੀ ਜਾਤ ਵਾਲਾ ਮਸਲਾ ਉਸ ਤਰ੍ਹਾਂ ਨਹੀਂ ਹੈਗਾ ਜਿਵੇਂ ਯੂਪੀ ਵਗੈਰਾ ਦੇ ਵਿੱਚ ਹੈਗਾ, ਜਿਵੇਂ ਉਹ ਸੋਚਦੇ ਨੇ ਆਪਣੇ ਖੋਪੇ ਲਾ ਕੇ ਸੋਚਦੇ ਨੇ ਆਪਣੇ ਪੰਜਾਬ, ਠੀਕ ਹੈ?
लेकिन आउंदे दिनां दे विच जिहड़ा चन्नी दा चेहरा ऐलाने आ उह कांग्रेस नूं किन्ना कसर दिंदा उह आपां नूं हां थोड़े दिनां च ही पता लग जांदा। सो चन्नी दा तां उह तां होजू पर सिद्धू साहिब वाला मसला जिहड़ा हैगा ਉਹ ਕਿਵੇਂ ਹਾਲੂ ਮੈਂ ਸਿੱਧੂ ਸਾਹਿਬ ਦੇ ਇਲਾਕੇ 'ਚ ਵੀ ਗਿਆ ਜੇ ਉੱਥੇ ਲੋਕ ਨਾ ਸਿੱਧੂ ਤੋਂ ਖੁਸ਼ ਨਜ਼ਰ ਆਉਂਦੇ ਨੇ ਨਾ ਉੱਥੇ ਮਸਲਾ ਇੱਕ ਗੰਭੀਰ ਹੈ ਨਸ਼ੇ ਦਾ ਤੁਹਾਨੂੰ ਪਤਾ ਇੱਕ ਉੱਥੇ ਇਲਾਕਾ ਹੈ ਜੇ ਤੁਸੀਂ ਗਲੀਆਂ 'ਚ ਵੜ ਜਾਓ ਮੇਰੀ ਤਾਂ ਚੀਕ ਨਿਕਲ ਗਈ ਸੱਚੀ ਗੱਲ ਆ ਉਹ ਤੁਹਾਨੂੰ ਵੀਡੀਓ ਕੱਲ੍ਹ ਨੂੰ ਦਿਖਾਊਂਗਾ ਜੀ ਮੈਂ ਤਾਂ ਰੋਕ ਮੈਂ ਵੀ 2 ਸਾਲ ਪਹਿਲਾਂ ਜਦੋਂ 19 ਵਾਲੀ ਇਲੈਕਸ਼ਨ ਵੇਲੇ ਗਿਆ ਸੀ ਕਿਉਂਕਿ ਇਹਨਾਂ ਦਿਨਾਂ 'ਚ ਥੋੜਾ ਬਿਮਾਰੀ ਨੇ ਘੇਰਿਆ ਹੋਇਆ ਮੈਂ ਤੇ ਥੋੜਾ ਜਿਹਾ ਬਿਹਤਰ ਹੋ ਰਿਹਾ ਇਹਦੇ ਵਿੱਚ ਜਾਂ ਫਿਰ ਮੇਰੇ ਜਿਹੜੇ ਮਿੱਤਰਾਂ ਤੋਂ ਮੈਂ ਅਪਡੇਟ ਲੈਂਦਾ ਰਹਿੰਦਾ ਮੇਰੇ ਇੱਕ ਐਨ ਡੀ ਟੀਵੀ ਦਾ ਮਿੱਤਰ ਵੀ ਗਿਆ ਸੀ ਉਦੋਂ ਪੁੱਛਿਆ ਉਹਦੇ ਵਿੱਚ ਜਿਹੜੇ ਮੇਨ ਇਤਰਾਜ਼ ਤਾਂ ਆਹੀ ਹੈ ਸਿੱਧੂ ਦੇ ਬਾਰੇ ਸ਼ਾਇਦ ਤੁਹਾਨੂੰ ਵੀ ਮਿਲੇ ਹੋਣਗੇ ਵੀ ਇੱਕ ਤਾਂ ਬੰਦੇ ਨੇ ਜੀ ਆਪਣੇ ਹਲਕੇ 'ਚ ਨਹੀਂ ਬੜਿਆ ਹੈਗਾ ਠੀਕ ਹੈ ਤੇ ਇੱਥੇ ਦੇ ਜਿਹੜੇ ਹੈਗੇ ਕੁਛ ਖਾਸ ਮੁੱਦੇ ਨੇ ਉਹਦੇ ਵਿੱਚ ਉਹ ਘਟਨਾ ਵਾਲਾ ਮੁੱਦਾ ਵੀ ਹੈਗਾ ਵਾ ਭਾਵੇਂ ਉਹਦੇ ਵਿੱਚ ਕਿੰਨਾ ਦੋਸ਼ੀ ਹੈਗਾ ਕਿ ਨਹੀਂ ਹੈਗਾ ਰੇਲ ਵਾਲੀ ਦਾ ਉਹ ਇੱਕ ਡਿਬੇਟ ਦਾ ਇਸ਼ੂ ਹੈ ਪਰ ਉਹ ਵੀ ਲੋਕ ਜਿਹੜਾ ਹੈਗਾ ਕਰਦੇ ਹੈਗੇ ਨੇ ਮੁੱਦਾ ਚੁੱਕਦੇ ਹੈਗੇ ਨੇ ਤੇ ਇਹ ਹੈਗੇ ਨੇ ਸਿੱਧੂ ਦੇ ਮੇਨ ਦੇ ਖਿਲਾਫ ਜਾਣ ਵਾਲੇ ਮੁੱਦੇ ਨੇ ਪਰ ਉਹਦਾ ਇੱਕ ਇਹ ਹੈਗਾ ਕਿ ਸਿੱਧੂ ਉੱਥੇ ਦੀ ਜਿਹੜੀ ਬੀਜੇਪੀ ਨਾਲ ਲਗਾਤਾਰ ਜੁੜਿਆ ਰਹਿਣ ਕਰਕੇ ਉੱਥੇ ਦੀ ਹਿੰਦੂਵਾਦੀ ਦੇ ਹਾਲੇ ਵੀ ਟੱਚ ਵਿੱਚ ਹੈਗਾ ਤੇ ਬਾਕੀ ਉਹ ਕਰਤਾਰਪੁਰ ਵਾਲੀ ਜਿਹੜਾ ਕੋਰੀਡੋਰ ਵਾਲੇ ਮਾਮਲੇ ਜਾਂ ਹੋਰ ਕੁਛ ਸਿੱਖ ਚਿਹਰਿਆਂ ਨੂੰ ਸਿੱਖਾਂ ਨੂੰ ਵੀ ਉਹ ਪਸੰਦ ਹਸਤੀ ਆ ਸਾਂਝੀ ਦੀ ਹਸਤੀ ਹੈਗੀ ਆ ਤੇ ਉਹ ਇਹ ਉਹਦੇ ਹੱਕ 'ਚ ਜਾਂਦੀ ਆ ਹੁਣ ਵਿਕਰਮਜੀਤ ਸਿੰਘ ਮਜੀਠੀਆ ਦਾ ਜਿਹੜਾ ਸਟਾਈਲ ਆ ਨਾ ਕੰਮ ਕਰਨ ਦਾ ਉਹ ਸਟਾਈਲ ਜਿਹੜਾ ਹੈਗਾ ਕਾਫੀ ਖਤਰਨਾਕ ਵੀ ਹੈ ਜਿਹਨੂੰ ਪਖਿਆ ਸਕਦੇ ਆ ਉਹ ਖਤਰਨਾਕ ਸਟਾਈਲ ਜਿਹੜਾ ਤੋਂ ਸਿੱਧੂ ਕਿਵੇਂ ਆਪਣਾ ਬਚਾਅ ਕਰੂਗਾ ਇਹ ਦੇਖਣ ਵਾਲੀ ਗੱਲ ਹੈਗੀ ਆ। ਬਾਕੀ स्पष्ट होगा जी वीडियो तुसी जरूर देख लेना ये वीडियो दे विच तुहानू बड़ा कुछ मिलेगा एक वीडियो मैं सारे नू भेज दिया शविंदर जी तुहानू भी पहुँच गई होगी वीडियो है जी हलका तरन तारण दे एक पिंड दी मैं उत्थे गया मैनू उत्थे लोड़ नहीं पई नशे करन वाले बीमार बच्चों लभण दी मैं एक थां ते गया तुहानू पता एक दिन दे विच किन्ने जणे दवाई लैण आउंदे आ ਅੰਦਾਜ਼ਾ ਲਾਓ ਇੱਕ ਪਿੰਡ ਦੇ ਵਿੱਚ ਇੱਕ ਹਸਪਤਾਲ ਹੋਵੇ ਤੇ ਕਿੰਨੇ ਆਉਂਦੇ ਹੋਣਗੇ ਤਰਨਤਾਰਨ ਦਾ ਇਲਾਕਾ 300 ਡੇਲੀ ਕੀ ਬਾਤ ਇਹ ਹਾਲਤ ਹੈ ਇੱਕ ਪਿੰਡ ਦੀ ਦੱਸੋ ਬਾਕੀ ਪਿੰਡਾਂ ਦਾ ਕੀ ਹਾਲ ਹੋਊਗਾ ਵੀਡੀਓ ਮੈਂ ਭੇਜ ਰਿਹਾ ਤੁਹਾਨੂੰ ਸਾਰਿਆਂ ਨੂੰ ਦੇਖ ਲਿਓ ਸ਼ੇਅਰ ਕਰ ਦਿਓ ਮੇਰੀ ਬੇਨਤੀ ਆ ਮੈਨੂੰ ਇੱਕ ਗਰੁੱਪ 'ਚ ਮਿਲ ਗਈ ਹੈ ਜਾਨਣ ਵਾਲੇ ਸਾਹਿਬ ਹਾਲੇ ਤੁਸੀਂ ਤਾਂ ਨਹੀਂ ਭੇਜੀ ਪਰ ਇੱਕ ਗਰੁੱਪ 'ਚ ਵੀ ਤੁਹਾਡੇ ਵੱਲੋਂ ਪਾਈ ਹੋਈ ਮਿਲ ਗਈ ਮੈਨੂੰ ਹਾਂ ਜੀ ਇਹ ਕਹਿਰ ਹੈ ਇਹ ਹਾਲਾਤ ਨੇ ਆਪਾਂ ਦੇਖੋ ਮੈਂ ਤਾਂ ਸਮਝਦਾ ਜੀ ਇੱਥੇ ਤਾਂ ਆਪਾਂ ਮਾਲਵੇ ਨੂੰ ਰੋਈ ਜਾਂਦੇ ਸੀ ਸਾਰੇ ਜਾਣੇ ਬਾਹਰ ਬੈਠੇ ਮਾਲਵੇ ਨੂੰ ਰੋਈ ਜਾਂਦੇ ਸੀ ਉਹ ਮੈਂ ਤਾਂ ਦੇਖ ਕੇ ਹੈਰਾਨ ਰਹਿ ਗਿਆ ਵੀ ਮਾਝੇ ਦੇ ਵਿੱਚ ਗੁਰੂ ਕੀ ਨਗਰੀ ਦੇ ਵਿੱਚ ਜਿੱਥੇ ਅਸੀਂ ਕਹਿੰਦੇ ਕਿ ਗੁਰੂ ਉੱਥੇ ਅਸੀਂ ਐਸ ਜੀ ਪੀ ਸੀ ਬੈਠੀ ਹੋ ਆਪਦੇ ਸਿੱਖਾਂ ਨੂੰ ਹੀ ਨਹੀਂ ਸੰਭਾਲ ਰਹੀ ਸਿੱਖਾਂ ਦੇ ਬੱਚਿਆਂ ਨੂੰ ਨਹੀਂ ਸੰਭਾਲ ਸਕੀ ਤੁਹਾਨੂੰ ਯਾਦ ਹੋਣਾ ਹੈ ਜਦੋਂ 14 ਦੀ ਇਲੈਕਸ਼ਨ ਸੀਗੀ ਉਦੋਂ ਇੱਕ ਮੁੱਦਾ ਆਇਆ ਸੀ ਅੰਮ੍ਰਿਤਸਰ ਦੇ ਕੋਲ ਹੀ ਕੁਛ ਇਲਾਕਿਆਂ ਦਾ ਜਿੱਥੇ ਹਾਲਾਂਕਿ ਇੱਕ ਪਿੰਡ ਤਾਂ ਬਹੁਤ ਮਸ਼ਹੂਰ ਆ ਜਿਹੜਾ ਸਾਰਾ ਨਸ਼ਈਆਂ ਦਾ ਹੀ ਪਿੰਡ ਹੈਗਾ ਠੀਕ ਹੈ ਤੇ ਇਹਦੇ ਨਾਲ ਹੀ ਇਹ ਵੀ ਆਇਆ ਸੀ ਕਿ ਉਸ ਸਮੇਂ ਦਾ ਜਿਹੜਾ ਜਥੇਦਾਰ ਹੈ ਉਹ ਮਤਲਬ ਏਦਾਂ ਦੇ ਐਲੀਮੈਂਟ ਦੀ ਪੁਸ਼ਤ ਉਹਦਾ ਮੁੰਡਾ ਏਦਾਂ ਦੇ ਐਲੀਮੈਂਟ ਦੀ ਪੁਸ਼ਤ ਪਨਾਹੀ ਕਰ ਰਿਹਾ ਸੀਗਾ ਠੀਕ ਹੈ ਤੇ ਉਦੋਂ ਬਾਅਦ ਵਿੱਚ ਉੱਥੇ ਇਹ ਵੀ ਮੁੱਦਾ ਆਇਆ ਜਿਹੜਾ ਅੰਮ੍ਰਿਤਸਰ ਦੇ ਬਿਲਕੁਲ ਬਾਰਡਰ ਨਾਲ ਲੱਗਦੇ ਹੋਏ ਪਿੰਡ ਆ ਉਹਨਾਂ ਦਾ ਬਹੁਤ ਬੁਰਾ ਹਾਲ ਹੈ ਉੱਥੇ ਨਸ਼ਿਆਂ ਦੀ ਜਿਹੜੀ ਤਸਕਰੀ ਜਿਵੇਂ ਹੁੰਦੀ ਆ ਉਹਦੇ ਵਿੱਚ ਪਿੰਡਾਂ ਦੇ ਲੋਕਾਂ ਦੀ ਵੀ ਸਹਿਭਾਗਤਾ ਹੈਗੀ ਆ ਉਹ ਤਾਂ ਜੀ ਜਿਹੜੇ ਨਸ਼ੇ ਦੀ ਤੁਸੀਂ ਗੱਲ ਕਰਦੇ ਹੋ ਮੈਂ ਇਸ ਚੀਜ਼ ਨੂੰ ਬੜਾ ਸਟੱਡੀ ਕੀਤਾ ਉਹਦਾ ਬਹੁਤ ਮਹਿੰਗਾ ਨਸ਼ਾ ਉਹ ਤਾਂ ਖਰੀਦ ਹੀ ਨਹੀਂ ਸਕਦੇ ਉੱਥੇ ਤਾਂ ਆਉਂਦਾ ਹੀ ਸਿੰਥੈਟਿਕ ਨਸ਼ਾ ਜਿਹੜਾ ਕੀ ਕਹਿੰਦੇ ਤੁਹਾਡੀਆਂ ਕਾਲੇ ਅੰਬ ਦੀਆਂ ਤੇ ਕੀ ਕਹਿੰਦੇ ਹਿਮਾਚਲ ਦੀਆਂ ਫੈਕਟਰੀਆਂ ਚੋਂ ਤੁਰਿਆ ਆਉਂਦਾ ਜਿਹੜਾ ਲੋਕ ਉਰੇ ਪੂਰੇ ਉਰੇ ਤੋਂ ਆਉਂਦਾ ਜਿਹੜਾ ਬਾਰਡਰ ਰਾਹੀਂ ਨਹੀਂ ਆਉਂਦਾ ਉਹ ਬਾਰਡਰ ਰਾਹੀਂ ਤਾਂ ਅਮੀਰਾਂ ਦਾ ਨਸ਼ਾ ਜੀ ਅਮੀਰਾਂ ਦਾ ਨਸ਼ਾ ਸਹੀ ਗੱਲ ਹੈ ਉਹ ਤਾਂ ਚੱਲਦਾ ਕਿੱਥੇ ਕੋਕੀਨ ਤੇ ਹੈਰੋਇਨ ਤੁਸੀਂ ਪੜ੍ਹ ਲਓ ਵੀ ਕਿੰਨਾ ਮਹਿੰਗਾ ਨਸ਼ਾ ਉਹ ਕਿੱਥੇ ਗਰੀਬ ਲੈ ਲੂਗਾ ਪਰ ਹਾਂ ਇੱਕ ਗੱਲ ਜ਼ਰੂਰ ਆ ਵੇਚਾਂ ਨੂੰ ਹੈਰੋਇਨ ਕਰਕੇ ਜਾਂਦਾ ਤੇ ਭਾਅ ਵੀ 500 ਰੁਪਏ ਪੁੜੀ ਦਾ 500 ਪੁੜੀ ਇੱਕ ਇੱਕ ਬੱਚੇ ਨੇ ਦੱਸਿਆ ਕਹਿੰਦਾ 3 ਪੁੜੀਆਂ ਡੇਲੀ ਦੀਆਂ ਲਾਉਂਦਾ ਮੈਂ ਭਾਜੀ ਕਹਿੰਦਾ ਕਹਿੰਦਾ ਮੈਂ ਕਿਹਾ ਤੂੰ ਪੈਸੇ ਕਿੱਥੋਂ ਲੈਣਾ ਕਹਿੰਦਾ ਜੀ ਕੱਲਾ ਪੁੱਤ ਹੈ ਮਾਂ ਪਿਓ ਨੂੰ ਦੇਣਾ ਪੈਂਦਾ ਕਹਿੰਦਾ ਉਹ ਤਾਂ ਆਪਾਂ ਇੱਥੇ ਆਪਣੇ ਮਾਲਵੇ ਚ ਵੀ ਉਦਾਹਰਨ ਉੱਥੇ ਤਾਂ ਹੋਰ ਵਿਕਰਾਲ ਰੂਪ ਚ ਹੋਏਗੀ ਵੀ ਉਹ ਨਿਆਣੇ ਗਲ ਗੁੱਠਾ ਦੇ ਕੇ ਲੈਂਦੇ ਨੇ ਉਹ ਵੀ ਕਹਿੰਦੇ ਜੀ ਗਲ ਗੁੱਠਾ ਦਿੰਦੇ ਮਰਦੇ ਆ ਉਹ ਕਹਿੰਦਾ ਮਰਨਾ ਜਾਵੇ ਦੇ ਦਿਓ ਕਹਿੰਦਾ ਨਹੀਂ ਤਾਂ ਮੈਂ ਕਹਿੰਦਾ ਅੱਗ ਲਾਊ ਘਰ ਨੂੰ
ਜੇ ਫਸਲ ਖੜੀ ਹੈ ਮੈਂ ਫਸਲ ਨੂੰ ਅੱਗ ਲਾਉਂ ਉਹਨੂੰ ਕਹਿੰਦਾ ਮੈਂ ਤਾਂ ਦਬਕੇ ਮਾਰ ਕੇ ਲੈਣਾ ਬੜੀ ਅੱਛੀ ਗੱਲ ਕਹੀ ਉਹਨੇ ਦਿਲ ਖੋਲ੍ਹ ਕੇ ਗੱਲ ਕੀਤੀਆਂ ਜੀ ਅੱਜ ਅਗਲਾ ਕਹਿੰਦਾ ਨਹੀਂ ਜੀ ਮੈਂ ਕਿਹਾ ਮੂੰਹ ਢੱਕ ਲਾ ਕਹਿੰਦਾ ਕੋਈ ਗੱਲ ਨਹੀਂ ਜੀ ਮੂੰਹ ਕਾਹਦੇ ਲਈ ਢੱਕਣਾ ਕਹਿੰਦਾ ਅਸੀਂ ਕੀਤਾ ਕਹਿੰਦਾ ਇੱਕ ਨੇ ਛੱਡਿਆ ਜਿਹੜਾ ਉਹ ਵੀ ਇਹੀ ਗੱਲ ਕਹਿੰਦਾ ਜੀ ਛੱਡ ਤਾਂ ਸ਼ੁਕਰ ਹੈ ਬਚ ਕੇ ਹਾਂ ਮਾਵਾਂ ਪਿੱਟਦੀਆਂ ਨੇ ਕਹਿੰਦੇ ਜੀ ਸਾਡੇ ਤਾਂ ਭਾਂਡੇ ਨਹੀਂ ਛੱਡੇ ਜਵਾਕਾਂ ਨੇ ਚੋਰੀਆਂ ਕਿਉਂ ਹੁੰਦੀਆਂ ਇਸੇ ਕਰਕੇ ਹੁੰਦੀਆਂ ਉਹਨੇ ਬੜੀ ਸੋਹਣੀ ਗੱਲ ਕਹੀ ਮਾਤਾ ਨੇ ਕਹਿੰਦੀ ਸ਼ਰਾਬ ਹੁਣ ਮੈਂ ਇਹੀ ਤਾਂ ਚੀਜ਼ ਹੈ ਵੀ ਸ਼ਰਾਬ ਠੇਕੇਦਾਰ ਵੇਚਦੇ ਨੇ ਧਨਾੜ ਬੰਦੇ ਵੇਚਦੇ ਨੇ ਉਹਨਾਂ ਨੇ ਓਪਨ ਦੀ ਟੈਕਸ ਆ ਜੇਕਰ ਘਰੇ ਸ਼ਰਾਬ ਕੱਢਦੇ ਪੁਲਿਸ ਆਉਂਦੀ ਹੈ ਸ਼ਰਾਬ ਵਾਲੇ ਫੜ ਕੇ ਲੈ ਜਾਂਦੇ ਕਹਿੰਦੀ ਸ਼ਰਾਬ ਵਾਲੇ ਫੜ ਕੇ ਲੈ ਗਏ ਬੰਦਾ ਭੱਜ ਗਿਆ ਉਹਦੀ ਜਨਾਨੀ ਚੱਕ ਲਈ ਪੁਲਿਸ ਨੇ ਜਦੋਂ ਜਨਾਨੀ ਚੱਕ ਲਈ ਉਹ ਕਹਿੰਦੇ ਵੀ ਭਾਈ ਜੇ ਉਹਦੀ ਜਨਾਨੀ ਚੱਕ ਲਈ ਬੰਦਾ ਜਾ ਕੇ ਥਾਣੇ ਪੇਸ਼ ਹੋ ਗਿਆ ਤਾਂ ਫਿਰ ਆ ਚਿੱਟਾ ਵੇਚਣ ਵਾਲਿਆਂ ਦੀਆਂ ਜਨਾਨੀਆਂ ਕਿਉਂ ਨਹੀਂ ਚੱਕਦੇ ਤੁਸੀਂ ਉਹ ਵੀ ਪੇਸ਼ ਹੋਣ ਤੁਹਾਡੇ ਕੋਲੇ ਦੱਸੋ ਕੀ ਕਹੋਗੇ ਸ਼ਵਿੰਦਰ ਜੀ ਆਉਂਦੀ ਗੱਲ ਤੁਹਾਨੂੰ ਪੱਤਰਕਾਰੋਂ ਮੈਨੂੰ ਤਾਂ ਆਉਂਦੀ ਨਹੀਂ ਗਲਤ ਦੇਖੋ ਗੱਲ ਇਹ ਕਿ ਗੱਲ ਕੀ ਕਰੇ ਮਤਲਬ ਇਸ ਹਾਲਤ ਦੇ ਵਿੱਚ ਇਹ ਪੰਜਾਬ ਦੀ ਇੱਕ ਉਹ ਤਸਵੀਰ ਦਿਖਦੀ ਹੈ ਜਦੋਂ ਆਪਾਂ ਪੰਜਾਬ ਨੂੰ ਬਹੁਤ ਨੇੜਿਓਂ ਦੇਖਦੇ ਹਾਂ ਕਿ ਇਹ 20-25 ਸਾਲ ਦੇ ਵਿੱਚ ਪੰਜਾਬ ਦੇ ਜਿਹੜੇ ਨਲਾਇਕ ਉਹ ਹਾਕਮ ਜਿਹੜੇ ਕਿ ਪੰਜਾਬ ਨਾਲ ਦੂਰ ਤੱਕ ਵੀ ਪੰਜਾਬ ਦੀ ਲੋਕਾਈ ਨਾਲ ਜਿਹਨਾਂ ਦਾ ਵਾਹ ਵਾਸਤਾ ਨਹੀਂ ਹੈਗਾ ਇਹ ਉਹਨਾਂ ਦੀ ਦੇਖ ਰੇਖ ਹੇਠ ਪੰਜਾਬ ਨੇ ਇਹ ਸਫ਼ਰ ਕੀਤਾ ਹੈਗਾ ਤੇ ਉਹ ਸਭ ਨੂੰ ਪਤਾ ਵੀ ਹੈ ਮਤਲਬ ਸਵਾਲ ਇਹ ਹੈਗਾ ਵੀ ਸਾਡੀ ਅਸੀਂ ਇਸ ਹੱਦ ਤੱਕ ਪਹੁੰਚ ਚੁੱਕੇ ਹਾਂ ਵੀ ਸਾਨੂੰ ਸਾਡੇ ਫਰੀਦ ਸਾਹਿਬ ਨੇ ਇਹ ਕਿਹਾ ਸੀ ਵੀ ਬਗਾਨੇ ਦਰ ਤੇ ਮੈਨੂੰ ਮੰਗਣ ਨਾ ਤੂੰ ਲਾਈ ਜੇ ਤੂੰ ਇਹ ਰੱਖ ਸੀ ਤਾਂ ਦਿਓ ਸਰੀਰੋਂ ਲੈ ਤੇ ਆ ਹੁਣ ਬਗਾਨੇ ਦਰ ਤੇ ਮੰਗਣ ਲਈ ਆ ਗਏ ਸਾਡੇ ਕੋਲ ਅਸੀਂ ਹਾਰ ਪਾਉਣ ਲਈ ਤਿਆਰ ਬੈਠੇ ਉਹਨਾਂ ਦੇ ਤੇ ਮੋਦੀ ਸਾਹਿਬ ਆ ਰਹੇ ਜੀ ਫਿਰ ਪੰਜਾਬ ਵੱਲ ਨੂੰ ਹਾਂਜੀ ਐਤਕੀ ਉਹਨਾਂ ਨੇ ਵਰਚੁਅਲ ਰੈਲੀ ਕਰਨੀ ਹੈ ਵਰਚੁਅਲ ਰੈਲੀ ਦੇ ਵਿੱਚ ਨਾ ਫਾਇਦੇ ਵੀ ਬਥੇਰੇ ਹੁੰਦੇ ਨੇ ਅੱਛਾ ਵਰਚੁਅਲ ਹੀ ਕਰ ਰਹੇ ਨੇ ਉਹ ਅੱਛਾ ਜੀ ਵਰਚੁਅਲ ਹੀ ਕਰ ਰਹੇ ਨੇ ਉਹਦੇ ਵਿੱਚ ਫਾਇਦੇ ਹੁੰਦੇ ਨੇ ਵੀ ਜੇ ਕੱਟ ਕੁੱਟ ਨਹੀਂ ਹੋਇਆ ਤਾਂ ਕੋਈ ਗੱਲ ਨਹੀਂ ਵਰਚੁਅਲ ਹੀ ਹੈ ਰੈਲੀ ਤੇ ਇਹਦੇ ਵਿੱਚ ਕਿਉਂਕਿ ਬੀਜੇਪੀ ਦੇ ਨਾ ਲੀਡਰਸ਼ਿਪ ਦੇ ਵਿੱਚੋਂ ਮੰਗ ਬੜੀ ਉੱਠ ਰਹੀ ਸੀ ਵੀ ਮੋਦੀ ਸਾਹਿਬ ਪੰਜਾਬ ਦਾ ਮੋਰਚਾ ਸੰਭਾਲੋ ਅੱਜ ਤਾਂ ਵੈਸੇ ਮੋਦੀ ਨਾਲ ਇੱਕ ਮਾੜੀ ਹੋਈ ਕਿ ਯੂਪੀ ਚ ਜਾਣਾ ਸੀਗਾ ਯੂਪੀ ਦੇ ਵਿੱਚ ਵੀ ਉਹੀ ਪੰਜਾਬ ਵਾਲੀ ਗੱਲ ਹੋ ਗਈ ਮਤਲਬ ਉੱਥੇ ਕਿਸੇ ਨੇ ਵਿਰੋਧ ਨਹੀਂ ਕੀਤਾ ਪਰ ਕਹਿੰਦੇ ਕਿ ਮੋਦੀ ਸਾਹਿਬ ਨੇ ਯੂਪੀ ਜਾਣਾ ਸੀ ਆਏ ਤਾਂ ਨੀ ਕਹਿੰਦੇ ਮੌਸਮ ਖਰਾਬ ਆ ਹਾਲਾਂਕਿ ਤਾਂ ਕਰਕੇ ਜਨਾਬ ਦਾ ਹੈਲੀਕਾਪਟਰ ਨੀ ਉੱਥੇ ਉਤਾਰਿਆ ਗਿਆ ਠੀਕ ਹੈ ਜੀ ਤੇ ਯੋਗੀ ਦਾ ਹੈਲੀਕਾਪਟਰ ਉਤਰ ਗਿਆ ਹੁਣ ਬਹੁਤੇ ਜਿਹੜੇ ਜਾਣਕਾਰ ਨੇ ਉਹ ਦੱਸ ਰਹੇ ਨੇ ਵੀ ਉੱਥੇ ਕੋਈ ਇੰਨੀ ਵੱਡੀ ਭੀੜ ਭੂੜ ਹੈ ਨੀ ਸੀਗੀ ਤਾਂ ਕਰਕੇ ਜਨਾਬ ਗਏ ਨੀ ਹੈਗੇ ਮਤਲਬ ਭੀੜ ਵਾਲਾ ਚਸਕਾ ਜਨਾਬ ਨੂੰ ਹੈਗਾ ਤੇ ਹੁਣ ਕਹਿੰਦਾ ਹੁਣ ਵੀ ਯੋਗੀ ਤੂੰ ਲੜਾਈ ਲੜਨੀ ਹੈ ਲੜੀ ਚੱਲੇ ਯਾਰ ਮੈਂ ਤਾਂ ਮੇਰੀ ਤਾਂ ਬੇਇੱਜ਼ਤੀ ਹੁੰਦੀ ਆ ਤੇ ਉਹ ਇਹ ਬਹਾਨਾ ਜਦਕਿ ਜਿਹੜੇ ਜਾਣਕਾਰ ਦੱਸ ਰਹੇ ਨੇ ਜਿਹੜੀਆਂ ਫੋਟੋਆਂ ਆ ਰਹੀਆਂ ਉਸ ਇਲਾਕੇ ਦੀਆਂ ਉੱਥੇ ਮੌਸਮ ਬਹੁਤ ਵਧੀਆ ਸੀ ਚੰਗੀ ਧੁੱਪ ਨਿਕਲੀ ਹੋਈ ਸੀ ਤੇ ਮੌਸਮ ਦੀ ਕੋਈ ਗੜਬੜ ਨਹੀਂ ਸੀ ਪਰ ਮੋਦੀ ਜੀ ਦਾ ਮਨ ਦਾ ਮੌਸਮ ਭਾਵੇਂ ਠੀਕ ਨਾ ਹੋਵੇ ਖੈਰ ਪੰਜਾਬ ਦੀ ਗੱਲ ਕਰਾਂ ਤਾਂ ਮੈਂ ਪੰਜਾਬ ਦੇ ਵਿੱਚ ਕੱਲ੍ਹ 8 ਤਰੀਕ ਹੈ 8 ਤਰੀਕ ਨੂੰ ਭਾਜਪਾਈਆਂ ਦੀ ਜਿਹੜੀ ਹੈਗੀ ਹੈ ਪੁਰਜ਼ੋਰ ਮੰਗ ਦੇ ਉੱਤੇ ਕਿ ਮੋਰਚਾ ਸੰਭਾਲ ਲਓ ਜੀ ਮੋਰਚਾ ਸੰਭਾਲ ਲਓ ਇੱਥੇ ਵਰਚੁਅਲ ਰੈਲੀ ਕਰਨਗੇ ਪ੍ਰਧਾਨ ਮੰਤਰੀ ਮੋਦੀ ਦਾ ਜਿਹੜਾ ਹੈਗਾ ਚੋਣ ਪ੍ਰਚਾਰ ਦੀ ਕਮਾਨ ਇਹਨੂੰ ਆਏ ਮੰਨ ਕੇ ਚੱਲਦੇ ਨੇ ਵੀ ਸੰਭਾਲਣਗੇ ਕੱਲ੍ਹ ਲੁਧਿਆਣਾ ਤੇ ਫਤਿਹਗੜ੍ਹ ਹਲਕਿਆਂ ਨੂੰ ਸੰਬੋਧਨ ਕਰਨਗੇ ਅਗਲੇ ਦਿਨ ਉਹ ਜਲੰਧਰ ਕਪੂਰਥਲਾ ਦੇ ਤੁਹਾਡਾ ਬਠਿੰਡਾ ਹਲਕਿਆਂ ਦੇ ਵਿੱਚ ਵੀ ਪ੍ਰਚਾਰ ਕਰਨਗੇ ਵਰਚੁਅਲ ਹੀ ਹੋਏਗਾ ਜੀ ਸੋ ਕੀ ਲੱਗਦਾ ਇਸ ਪ੍ਰਚਾਰ ਦੇ ਵਿੱਚੋਂ ਕੁਛ ਨਿਕਲੂਗਾ ਕੁਛ ਬਣੂ ਕਿਉਂਕਿ ਐਲਾਨ ਤਾਂ ਕਰ ਨਹੀਂ ਸਕਦੇ ਬੀਜੇਪੀ ਤਾਂ ਮੰਨ ਕੇ ਚੱਲਦੀ ਆ ਉਹਨੂੰ ਪਤਾ ਵੀ ਉਹਦੀ ਕੋਈ ਨਾ ਹਾਲਤ ਨਹੀਂ ਹੈਗੀ ਵਧੀਆ ਪਰ ਉਹਨੇ ਸਿਰਫ ਉਹਦੀ ਲੜਾਈ ਹੈਗੀ ਆ ਉਰੇ ਆਪਣੀ ਹੋਂਦ ਦਿਖਾਉਣ ਦੀ ਵੀ ਯਾਰ ਇੱਥੇ ਅਸੀਂ ਵੀ ਮਰੇ ਨਹੀਂ ਹੋਏ ਅਸੀਂ ਵੀ ਹੈਗੇ ਠੀਕ ਹੈ ਤੇ ਦੂਜੀ ਚੀਜ਼ ਹੈਗੀ ਹੈ ਕਿ ਜੇਕਰ ਕੋਈ ਵੱਡੇ ਵੱਡੇ ਐਲਾਨ ਕਰਦਾ ਉਹ ਵੱਧ ਤੋਂ ਵੱਧ ਇਹੀ ਹੈ ਵੀ ਥੋੜੀ ਜਿਹੀ ਹਿੰਦੂ ਤਵ ਰਾਹੀਂ ਜਿਹੜੀ ਵੋਟ ਹੋਰ ਇਕੱਠੀ ਕਰ ਲਊਗਾ ਹਾਲਾਂਕਿ ਉਹ ਕੰਮ ਆਲਰੇਡੀ ਆਮ ਆਦਮੀ ਪਾਰਟੀ ਕਰਨ ਲੱਗੀ ਹੋਈ ਆ ਉਹਦਾ ਉਹਦੇ ਵਿੱਚ ਉਹ ਵੋਟ 'ਚ ਡੈਂਟ ਪਾਉਣ ਲੱਗੀ ਹੋਈ ਹੈਗੀ ਆ ਉਹਨੇ ਮਤਲਬ ਉਰੇ ਆ ਕੇ ਤਾਂ ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਨੇ ਐਤਕੀ ਸਾਰੇ ਹਿੰਦੂ ਵੋਟ ਨੂੰ ਖਿੱਚਣ ਦੇ ਲਈ ਕਦੇ ਤਾਂ ਸੁਨੀਲ ਜਾਖੜ ਜੀ ਨੂੰ ਤਾਂ ਨਹੀਂ ਬਣਾਇਆ ਵੀ ਇਹ ਹਿੰਦੂ ਆ ਕਦੇ ਤਿਰੰਗਾ ਯਾਤਰਾ ਕਰ ਲਈ ਕਦੇ ਕੁਛ ਕਰ ਲਿਆ ਕਦੇ ਧਰਮ ਪਰਿਵਰਤਨ ਦਾ ਮੁੱਦਾ ਚੱਕ ਲਿਆ ਤੇ ਇਹ ਕੰਮ ਸਾਰਾ ਕਰਨ ਲੱਗੀ ਹੋਈ ਆ ਆਮ ਆਦਮੀ ਪਾਰਟੀ ਪਰ ਹੁਣ ਇਸ ਕਰਕੇ ਇਹ ਬਾਕੀ ਹੈਗਾ ਕਿ ਪੰਜਾਬ ਦੀ ਹਿੰਦੂ ਵੋਟ ਉਸ ਤਰ੍ਹਾਂ ਨਹੀਂ ਵੰਡਣ ਦੀ ਸੰਭਾਵਨਾ ਜਿਵੇਂ ਮੈਂ ਵਾਰ ਵਾਰ ਕਹਿੰਦਾ ਉਹਨਾਂ ਦੀ ਯੂਪੀ ਵਗੈਰਾ ਦੀ ਜਾਂ ਹੋਰ ਕਿਤੇ ਇਲਾਕੇ ਦੀ ਵੰਡੀ ਜਾ ਸਕਦੀ ਆ ਕਿ ਉਹ ਟੁੱਟਵੀਂ ਪੈਂਦੀ ਆ ਵੋਟ ਪਹਿਲਾਂ ਕਾਫੀ ਕਾਂਗਰਸ ਨਾਲ ਜੁੜੀ ਰਹੀ ਆ ਵਿਛਤੀ ਅਕਾਲੀ ਦਲ ਨਾਲ ਵੀ ਹੈਗੀ ਹੈ ਤੁਹਾਨੂੰ ਪਤਾ ਇਹ ਵੋਟ ਭਾਜਪਾ ਨਾਲ ਵੀ ਹੈਗੀ ਹੈ ਆਮ ਆਦਮੀ ਪਾਰਟੀ ਨਾਲ ਵੀ ਹੈ ਸੋ ਇਸ ਕਰਕੇ
ਇਹੀ ਆ ਵੀ ਆਪਣੀ ਜਿਹੜੀਆਂ ਰੈਲੀਆਂ ਵਾ ਉਹ ਮਾੜਾ ਮੋਟਾ ਆਪਣੀ ਹੋਂਦ ਜਿਤਾਉਣ ਲਈ ਆ। ਬਾਕੀ ਇੱਕ ਖਬਰ ਸ਼ਾਇਦ ਤੁਸੀਂ ਬਾਅਦ ਵਿੱਚ ਪੁੱਛੋਗੇ ਵੀ ਜਿਹੜਾ ਡੇਰੇ ਵਾਲੇ ਨੂੰ ਪ੍ਰੋਬਲਮ ਮਿਲੀ ਆ, ਇਹ ਮਤਲਬ ਚੀਜ਼ ਦੇਖੋ ਇਹਦੇ ਵਿੱਚ ਜਿਵੇਂ ਅੱਜ ਪੰਜਾਬ ਦੇ ਡਿਪਟੀ ਸੀਐਮ ਰੰਧਾਵਾ ਦਾ ਬਿਆਨ ਆਇਆ, ਉਹਦਾ ਤਾਂ ਕਹਿਣਾ ਵੀ ਜਿਹੜੇ ਬੰਦਾ ਬਲਾਤਕਾਰੀ ਹੈ, ਜਿਹੜੇ ਬੰਦੇ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਸੰਗੀਨ ਦੋਸ਼ ਲੱਗੇ ਹੋਏ ਆ, ਕਤਲ ਦਾ ਲੱਗਿਆ, ਉਹਨੂੰ ਮਤਲਬ ਕਿਹੜੇ ਹਾਲਤਾਂ ਦੇ ਵਿੱਚ, ਕਿਉਂਕਿ ਜਦੋਂ ਪੰਜਾਬ ਦੀ ਇਲੈਕਸ਼ਨ ਉਦੋਂ ਤੁਸੀਂ ਉਹਨੂੰ ਫੜਲੋ ਤੇ ਭੇਜ ਰਹੇ ਹੈਗੇ ਹੋ ਬਾਹਰ, ਹੈ ਤੇ ਕਿਹੜੇ ਹਾਲਤਾਂ ਚੋਂ ਬੰਦਾ ਆ ਰਿਹਾ ਹੈਗਾ। ਇਹਦੇ ਲਈ ਉਹਦੇ ਤਾਂ ਬੀਜੇਪੀ ਕੈਪਟਨ ਅਕਾਲੀ ਦਲ ਸਭ ਨੂੰ ਧਰ ਲਿਆ ਵਾਜਪੇਈ ਨੇ ਆਪਣੇ ਬਿਆਨ ਦੇ ਵਿੱਚ, ਪਰ ਤੁਹਾਨੂੰ ਪਤਾ ਵੀ ਇਹਦੇ ਵਿੱਚ ਬੀਜੇਪੀ ਚਾਹੇ ਜੇ ਸੂਬੇ ਦੀ ਗੱਲ ਕਰੀਏ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਸੈਂਟਰ ਦੀ ਗੱਲ ਕਰੀਏ ਬੀਜੇਪੀ ਦੀ ਸਰਕਾਰ ਆ, ਉਹਦੀ ਇਜਾਜ਼ਤ ਤੋਂ ਬਿਨਾਂ ਤਾਂ ਹੋਏਗਾ ਨੀ। ਪਰ ਮੈਨੂੰ ਇਹ ਤੇ ਹਾਲੇ ਵੀ ਸ਼ੱਕ ਹੈ ਕਿ ਵੀ ਡੇਰਾ ਮੁਖੀ ਆ ਕੇ ਕੋਈ ਇਹ ਬਿਆਨ ਦਊ ਵੀ ਸਾਰੀ ਵੋਟ ਬੀਜੇਪੀ ਨੂੰ ਪਾ ਦਓ, ਏਦਾਂ ਮੈਨੂੰ ਨੀ ਲੱਗਦਾ ਹੋਏਗਾ। ਉਹਦਾ ਕਾਰਨ ਹੈ ਕਿ ਨਾ ਤਾਂ ਡੇਰਾ ਮੁਖੀ ਕਮਲਾ ਵੀ ਜਦੋਂ ਨਾ ਹੀ ਬੀਜੇਪੀ ਕਮਲੀ ਹੈ, ਕਿਉਂਕਿ ਬੀਜੇਪੀ ਨੂੰ ਪਤਾ ਵੀ ਅਸੀਂ ਡੇਰੇ ਦੀ ਸਾਰੀ ਵੋਟ ਵੀ ਲੈ ਲੈਂਦੇ ਹਾਂ, ਤਾਂ ਵੀ ਨੀ ਗੱਲ ਬਣਦੀ। ਸੋ ਅੰਦਰੋਂ ਖਾਤੇ ਜੋ ਕੰਸੋਆਂ ਇਹ ਮਿਲ ਰਹੀਆਂ ਨੇ ਵੀ ਹੋ ਸਕਦਾ, ਕਿਉਂਕਿ ਦੇਖੋ ਇੱਕ ਪੰਜਾਬ 'ਚ ਨਾ ਮਹੀਨਾ ਕੁ ਪਹਿਲਾਂ ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਕੁਛ ਵਿਰੋਧੀ ਬੰਦੇ ਨੇ ਉਹ ਇੱਕ ਪ੍ਰਚਾਰ ਕਰ ਰਹੇ ਸੀਗੇ ਜਿਹੜੇ ਕਿ ਥੋੜੇ ਜਿਹੇ ਸੋਚਵਾਨ ਨੇ ਪੜ੍ਹਨ ਲਿਖਣ ਵਾਲੇ, ਵੀ ਆਮ ਆਦਮੀ ਪਾਰਟੀ ਕਰ ਰਹੀ ਹੈ ਬੀਜੇਪੀ ਦਾ ਕੰਮ, ਆਰ ਐਸ ਐਸ ਵੀ ਕਈ ਥਾਵਾਂ ਦੇ ਉੱਤੇ ਜਦੋਂ 2015 ਦੇ ਵਿੱਚ ਆਪ ਦੀ ਜਿੱਤ ਹੋਈ ਸੀ ਉਦੋਂ ਖਬਰਾਂ ਇਹ ਵੀ ਆਈਆਂ ਸੀ ਵੀ ਆਰ ਐਸ ਐਸ ਜਿਹੜੀ ਨਾ ਉਦੋਂ ਆਮ ਆਦਮੀ ਪਾਰਟੀ ਦੇ ਪੱਖ 'ਚ ਭੁਗਤੀ ਸੀ, ਬਿਲਕੁਲ ਭੁਗਤੀ ਸੀ, ਤੇ ਉਹ ਕੰਮ ਹੋ ਸਕਦਾ ਵੀ ਜਿਹੜਾ ਡੇਰੇ ਵਾਲੀ ਵੋਟ ਆ ਉਹ ਇੱਧਰ ਵੀ ਜਾ ਸਕਦੀ ਹੈਗੀ ਆ, ਇਹ ਮਤਲਬ ਇੱਕ ਅੰਦਾਜ਼ੇ ਹੈਗੇ ਨੇ, ਤੇ ਇਹਦੀ ਹੁਣ ਪੁਸ਼ਟੀ ਜਾਂ ਤਾਂ ਆਪਾਂ ਨੂੰ ਦੀ ਉਡੀਕ ਕਰਨੀ ਪਏਗੀ ਥੋੜੇ ਦਿਨ ਤੱਕ ਕਿ ਡੇਰੇ ਵੱਲੋਂ ਕੀ ਆਉਂਦਾ ਹੈਗਾ ਪੈਗਾਮ। ਉਹ ਤਾਂ ਕਹਿੰਦੇ ਨਹੀਂ ਨਾ, ਖੁੱਲ ਕੇ ਤਾਂ ਕਹਿੰਦੇ ਨਹੀਂ, ਉਹ ਕਹਿੰਦੇ ਵੀ ਆਪ ਦਾ ਚੰਗਾ ਕੈਂਡੀਡੇਟ ਲੱਭੋ, ਉਹ ਤਾਂ ਉਹਨਾਂ ਨੂੰ ਪਰਚੀਆਂ ਜਾਂਦੀਆਂ ਨੇ ਕੰਨਾਂ 'ਚ ਫੂਕ ਜਾਂਦੀ ਉਹਨਾਂ ਦੀ ਵਿੱਚ ਦੀ। ਇੱਕ ਦੋ ਵਾਰ ਤੁਹਾਨੂੰ ਯਾਦ ਹੋਣਾ ਡੇਰੇ ਨੇ ਖੁੱਲ ਕੇ ਕਿਹਾ ਵੀ ਸੀ ਜਿਹਦੀ ਉਹਨੂੰ ਕੀਮਤ ਵਿੱਚ ਕਾਉਣੀ ਪਈ ਸੀ 2007 'ਚ ਕਿਹਾ ਸੀ ਡੇਰੇ ਨੇ, ਜੇ ਕਾਂਗਰਸ ਦੇ ਹੱਕ ਦੇ ਵਿੱਚ ਕਿਹਾ ਸੀ ਪਿਛਲੀ ਵਾਰ 2017 ਦੇ ਵਿੱਚ ਵੀ ਇੱਕ ਤਰ੍ਹਾਂ ਦਾ ਐਲਾਨ ਡੇਰੇ ਨੇ ਅਕਾਲੀ ਦਲ ਲਈ ਹੀ ਕੀਤਾ ਸੀ, ਤੁਹਾਨੂੰ ਯਾਦ ਹੋਣਾ ਵੀ ਪ੍ਰਕਾਸ਼ ਸਿੰਘ ਬਾਦਲ ਨੇ ਇਹਨੂੰ ਐਂ ਕੱਟਿਆ, ਦੇਖੋ ਬੜੀ ਬੇਸ਼ਰਮੀ ਨਾਲ ਜਵਾਬ ਦਿੱਤਾ ਕਿ ਜੇਕਰ ਕੋਈ ਸਮਾਜਿਕ ਸੰਸਥਾ ਸਾਨੂੰ ਸਪੋਰਟ ਦੇਣਾ ਚਾਹੁੰਦੀ ਹੈ ਜੀ ਅਸੀਂ ਫਿਰ ਕੀ ਬੁਰਾਈ ਹੈ, ਮਤਲਬ ਜਿਹਨੂੰ ਗਾਲਾਂ ਕੱਢਦੇ ਰਹੇ 7 ਤੋਂ ਲੈ ਕੇ 15 ਤੱਕ ਗਾਲਾਂ ਕੱਢਦੇ ਰਹੇ, ਤੇ 17 'ਚ ਪ੍ਰਕਾਸ਼ ਸਿੰਘ ਬਾਦਲ ਹੁਣੇ ਕਹਿੰਦੇ ਕਿ ਜੇਕਰ ਕੋਈ ਸਮਾਜਿਕ ਸੰਸਥਾ ਸਮਾਜ ਭਲਾਈ ਦੇ ਕੰਮਾਂ ਕਰਨ ਵਾਲੀ ਸਾਨੂੰ ਸਪੋਰਟ ਦਿੰਦੀ ਸਾਨੂੰ ਕੋਈ ਇਤਰਾਜ਼ ਨਹੀਂ, ਇਹ ਪ੍ਰਕਾਸ਼ ਸਿੰਘ ਬਾਦਲ ਦਾ 5 ਸਾਲ ਪਹਿਲਾਂ ਦਾ ਬਿਆਨ ਹੈ। ਸੋ ਹੁਣ ਐਤਕੀ ਡੇਰਾ ਕਿੱਧਰ ਜਾਂਦਾ, ਪਰਚੀਆਂ ਕਿੱਧਰ ਨੂੰ ਜਾਂਦੀਆਂ ਹੈਗੀਆਂ ਉਹ ਦੇਖਣਾ ਪਏਗਾ ਜੀ। ਇਹ ਤਾਂ ਪਰਚੀਆਂ ਵਾਲੀ ਗੱਲ ਹੈ ਜੀ, ਪਰਚੀਆਂ ਵਾਲਾ ਕੰਮ ਬੜਾ ਟੇਢਾ ਹੈ, ਹਾਂਜੀ ਹੁਣ ਤੁਸੀਂ ਵੀ ਸਿਆਣੇ ਹੋ ਕਿ ਪਰਚੀਆਂ ਵਾਲੀ ਗੱਲ ਹੈ, ਪਰ ਦੂਸਰੇ ਪਾਸੇ ਜੇਕਰ ਆਪਾਂ ਸਤਾਮ ਸਥਿਤੀਆਂ ਦੇਖੀਏ ਤਾਂ ਅਕਾਲੀ ਦਲ ਕਿੱਥੇ ਕਿਤੇ ਸਟੈਂਡ ਕਰਦਾ ਨਜ਼ਰ ਆ ਰਿਹਾ। ਅਕਾਲੀ ਮੈਨੂੰ ਇਹ ਲੱਗਦਾ ਕਿ ਜਿਵੇਂ ਬਹੁਤ ਸਾਰੇ ਲੋਕ ਸੋਚਦੇ ਨਾ ਵੀ ਅਕਾਲੀ ਦਲ ਦਾ ਬਹੁਤ ਹਾਲਤ ਪਤਲੀ ਹੈ ਵੀ ਉਹ ਕੁਛ ਨੀ ਸੀਟ ਲਊਗਾ, ਮੈਂ ਉਦਾਂ ਦਾ ਨੀ ਸੋਚਦਾ ਹੈਗਾ, ਕਿਉਂਕਿ ਜੇ ਆਪਾਂ ਪਹੁੰਚੀਏ ਮਾਝੇ ਦੇ ਵਿੱਚ ਉੱਥੇ ਮੁਕਾਬਲੇ ਅਕਾਲੀ ਦਲ ਤੇ ਕਾਂਗਰਸ ਦਾ ਹੈਗਾ, 25 ਸੀਟਾਂ ਨੇ ਮਾਝੇ ਦੀਆਂ, ਤੇ ਇਹ ਕਿਸੇ ਦਾ ਲੱਖਣ ਅਲੱਗ ਅਲੱਗ ਹੋ ਸਕਦਾ, ਹਾਲੇ ਇਹ ਵੀ ਸਪਸ਼ਟ ਨਹੀਂ ਹੋ ਰਿਹਾ ਵੀ ਕਾਂਗਰਸ ਅੱਗੇ ਹੈ ਜਾਂ ਅਕਾਲੀ ਦਲ ਅੱਗੇ ਹੈ, ਤੇ ਬਹੁਤੇ ਬੰਦੇ ਨੂੰ ਆਏ ਮੰਨਦੇ ਨੇ 10 ਇੱਕ ਪਾਸੇ 15 ਇੱਕ ਪਾਸੇ ਹੈ, ਤੇ ਟੋਕ ਸੀਟਾਂ ਦੇ ਉੱਤੇ 2-3 ਸੀਟਾਂ ਤੇ ਆਮ ਆਦਮੀ ਪਾਰਟੀ ਵੀ ਮੁਕਾਬਲੇ ਵਿੱਚ ਹੈਗੀ ਹੈ, ਤੇ ਇਸੇ ਤਰ੍ਹਾਂ ਤੁਸੀਂ ਦੁਆਬੇ 'ਚ ਆ ਜਾਓ 23 ਸੀਟਾਂ ਨੇ ਦੁਆਬੇ ਦੀਆਂ 23 ਸੀਟਾਂ ਦੇ ਵਿੱਚ ਵੀ ਕੁਛ ਸੀਟਾਂ ਨੂੰ ਛੱਡ ਕੇ ਅਕਾਲੀ ਦਲ ਫਾਈਟ 'ਚ ਹੈਗਾ, ਹੈ ਕਾਂਗਰਸ ਦੇ ਨਾਲ ਹੈ, ਤੇ ਜੇ ਆਪਾਂ ਇੱਧਰ ਆਪਣੇ ਮਾਲਵੇ 'ਚ ਤਾਂ ਸਾਰਾ ਕੁਛ ਹੀ ਐਂ ਲੱਗਦਾ ਵੀ ਜਿਵੇਂ ਆਪ ਇੱਕ ਨੰਬਰ 'ਤੇ ਹੈ ਤੇ ਕਾਂਗਰਸ ਦੂਜੇ ਨੰਬਰ ਤੇ ਅਕਾਲੀ ਦਲ ਪਿੱਛੇ ਹੈ, ਪਰ ਪਿੱਛੇ ਹੋਣ ਦੇ ਬਾਵਜੂਦ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਜਿਹੜੀ ਇੱਕ ਕਿਸੇ ਵੀ ਪਾਰਟੀ ਦੀ ਪੋਲੀਟੀਕਲ ਪਾਰਟੀ ਦੀ ਕਾਡਰ ਵਾਲੀ ਵੋਟ ਹੁੰਦੀ ਆ ਉਹ ਕਦੇ ਨੀ ਹੁੰਦੀ। ਲੁਧਿਆਣੇ ਜ਼ਿਲ੍ਹੇ ਦੇ ਇੱਕ ਪਿੰਡ ਦੀ ਦੋ ਪਿੰਡਾਂ ਦੀ ਉਦਾਹਰਨ ਦਿੰਦਾ ਮੈਂ ਤੁਹਾਨੂੰ, ਇੱਕ ਤਾਂ ਮੋਗੇ ਦੇ ਦੀ ਇੱਕ ਲੁਧਿਆਣੇ ਦੇ ਦੀ। ਲੁਧਿਆਣੇ ਦੇ ਇੱਕ ਪਿੰਡ ਨੇ ਪਿਛਲੇ 5 ਸਾਲ ਪਹਿਲਾਂ ਸਹੁੰ ਖਾ ਲਈ ਵੀ ਅਸੀਂ ਅਕਾਲੀ ਦਲ ਨੂੰ ਵੋਟ ਨਹੀਂ ਪਾਉਣੀ, ਸਾਰੇ ਪਿੰਡ ਨੇ ਸਹੁੰ ਖਾਧੀ ਸੀ ਦਾਨੇ ਵਾਲੀ ਸਾਹਿਬ, 1400 ਵੋਟ ਸੀ ਉਸ ਪਿੰਡ 'ਚ ਪਈ ਭੁਗਤੀ ਹੋਈ, ਕਰੀਬ 200 ਦੇ ਕਰੀਬ ਵੋਟ ਜਿਹੜੀ ਅਕਾਲੀ ਦਲ ਨੂੰ ਭੁਗਤ ਗਈ ਸੀਗੀ, ਹੈ ਤੇ ਮੋਗੇ ਜ਼ਿਲ੍ਹੇ ਦਾ ਇੱਕ ਮਸ਼ਹੂਰ ਪਿੰਡ ਹੈ ਬਿਲਾਸਪੁਰ ਜਿੱਥੋਂ ਕਿ ਇੱਕ MLA ਵੀ ਹੈਗਾ ਆਮ ਆਦਮੀ ਪਾਰਟੀ ਦਾ, ਉੱਥੇ ਅਕਾਲੀ ਦਲ ਦਾ ਕੋਈ ਬੂਥ ਨਹੀਂ ਲੱਗਿਆ ਸੀਗਾ, ਪਰ ਪਿੰਡ ਦੇ ਇੱਕ ਜਰਨਲਿਸਟ ਨੇ ਮੈਨੂੰ ਦੱਸਿਆ ਉਸ ਪਿੰਡ ਨਾਲ ਸੰਬੰਧਿਤ ਜਰਨਲਿਸਟ ਨੇ ਵੀ 400 ਤੋਂ ਉੱਤੇ ਵੋਟ ਅਕਾਲੀ ਦਲ ਨੂੰ ਫੇਰ ਵੀ ਭੁਗਤ ਗਈ। ਇਹ ਹੁੰਦੀ ਕਾਡਰ ਵੋਟ ਹੈ ਜੀ, ਕਾਡਰ ਵੋਟ ਤਾਂ ਬ੍ਰੇਕ ਨੀ ਨਾ ਹੁੰਦੀ, ਐਕਸਪੈਰੀਮੈਂਟਲ ਵੋਟ ਇੱਧਰ ਉੱਧਰ ਹੋ ਜਾਂਦੀ ਹੈ, ਟਿਲਟਡ ਜਿਹੜੀ ਹੈ
ਤੇ ਕਾਡਰ ਵੋਟ ਅਕਾਲੀ ਦਲ ਦੀ ਹੈਗੀ ਹੈ। ਹੁਣ ਦਿੱਕਤ ਕੀ ਹੈ ਕਿ ਕਾਡਰ ਵੋਟ ਨੂੰ ਜਿਹੜੀ ਉਹ ਪੱਕੀ ਵੋਟ ਹੁੰਦੀ ਹੈ ਅਕਾਲੀ ਦਲ ਦਾ, ਇੱਕ ਜਿਹੜਾ ਪੱਕਾ ਆਧਾਰ ਵੀ ਹੈਗਾ ਉਹ ਹੈਗਾ ਕਿਸਾਨੀ ਵਿੱਚ ਹੈਗਾ ਸੀਗਾ, ਜੱਟ ਸਿੱਖ ਵੋਟ ਵਿੱਚ ਕਹਿ ਲਓ ਜੇ ਆਪਾਂ ਜਾਤੀ ਦੇ ਐਂਕਲ ਤੋਂ ਦੇਖਣਾ, ਇਹਨੂੰ ਹੁਣ ਡੈਂਟ ਕਿਵੇਂ ਕੌਣ ਪਾਊਗਾ। ਤੇ ਇਹਨੂੰ ਡੈਂਟ ਜਿਵੇਂ ਕਿਸਾਨ ਮੋਰਚਾ ਹੈਗਾ ਦੀ ਵਿੱਚੋਂ ਪਾਰਟੀ ਨਿਕਲੀ ਹੋਈ ਹੈ, ਉਹ ਹਾਲੇ ਇੰਨੀ ਮਜ਼ਬੂਤ ਨਹੀਂ ਹੋਈ ਹੈਗੀ, ਠੀਕ ਹੈ ਵੀ ਉਹ ਜਿਹੜਾ ਹੈਗਾ ਹਾਲ ਦੀ ਘੜੀ ਅੱਗੇ ਵੀ ਨੀ ਹੋਣੀ ਕਿਉਂਕਿ ਹੁਣ ਤਾਂ ਪਤਾ ਲੱਗ ਗਿਆ ਦਿਨ ਬਹੁਤ ਨੇੜੇ ਆ ਗਏ ਨੇ, ਤੇ ਕਿਉਂਕਿ ਇਹਨੇ ਨੁਕਸਾਨ ਕਰਨਾ ਹੈਗਾ ਬਦਲਾਅ ਵਾਲੀ ਵੋਟ ਦਾ ਨੁਕਸਾਨ ਕਰਨਾ, ਜੇ ਉਹ ਆਮ ਆਦਮੀ ਪਾਰਟੀ ਦੀ ਬਦਲਾਅ ਵਾਲੀ ਵੋਟ ਜਾਊਗੀ ਇਹਦੇ ਪਾਸੇ, ਦੂਜੇ ਪਾਸੇ ਕਿਸਾਨੀ ਵੋਟ ਹੈ ਜਿਹੜੀ ਹੈਗੀ ਆ ਉਹਦੇ ਵਿੱਚ ਉਹ ਕੋਈ ਬਹੁਤਾ ਨੁਕਸਾਨ ਕਰਦੀ ਦਿਖ ਨੀ ਰਹੀ। ਦੂਜੇ ਪਾਸੇ ਮਾਝੇ ਦੇ ਵਿੱਚ ਇਹਨਾਂ ਨੇ ਕਾਫੀ ਪੰਥਕ ਇਸ਼ੂ ਖੇਡਣੇ ਸ਼ੁਰੂ ਕਰ ਦਿੱਤੇ ਹੈਗੇ ਨੇ, ਤੇ ਉਹਦਾ ਹੁਣ ਜ਼ਮੀਨੀ ਪੱਧਰ ਤੇ ਕਿੰਨਾ ਕਸਰ ਲੱਗਦਾ। ਇਸ ਲਈ ਮੈਨੂੰ ਲੱਗਦਾ ਵੀ ਅਕਾਲੀ ਦਲ ਜਿਹੜਾ ਹੈਗਾ ਦੀ ਪਰਫਾਰਮੈਂਸ ਹੈ ਜਿਹੜੀ, ਭਾਵੇਂ ਕਿ ਟੋਟਲੀ ਨਾ ਵਧੀਆ ਹੋਵੇ ਪੂਰੇ ਪੰਜਾਬ ਦੇ ਵਿੱਚ, ਪਰ ਉਹਦੀ ਪਰਫਾਰਮੈਂਸ ਤੁਸੀਂ ਹਾਲੇ ਘਟਾ ਕੇ ਨਹੀਂ ਦੇਖ ਸਕਦੇ ਕਿਉਂਕਿ ਮੈਨੂੰ ਸ਼ੱਕ ਹੈ ਉਸ ਚੀਜ਼ ਉੱਤੇ। ਨਹੀਂ ਵੇਖੋ ਜ਼ਖਮੀ ਸ਼ੇਰ ਨੇ ਤੇ ਉਹਨਾਂ ਨੂੰ ਪਤਾ ਵੀ ਜੇ ਐਤਕੀ ਗੱਲ ਸਾਡੀ ਜੇ ਜਮਾਂ ਹੀ ਰਗੜੇ ਗਏ ਤਾਂ ਬਿਜ਼ਨਸ ਵੀ ਰਗੜਿਆ ਜਾਊਗਾ, ਬਿਜ਼ਨਸ ਵੀ ਰਗੜਿਆ ਜਾਊ, ਹੋਰ ਬਹੁਤ ਕੁਝ ਜਾਊਗਾ। ਫਿਰ ਦੂਜੀ ਗੱਲ ਉਹਨਾਂ ਨੇ ਤਾਂ ਗੱਲ ਇਹ ਨਾ ਪੂਰੇ ਉਹਨਾਂ ਦੇ ਵਿੱਚ ਅਕਾਲੀ ਦਲ ਹੁਣ ਤਾਂ ਬਾਦਲ ਦਲ ਆ ਆਪਾਂ ਸਿੱਧੇ ਤੌਰ ਦੇ ਉੱਤੇ ਕਹਿ ਕੇ, ਤੇ ਸੁਖਬੀਰ ਸਿੰਘ ਬਾਦਲ ਨੇ ਆਪਦੀ ਐਗਜ਼ਿਸਟੈਂਸ ਬਚਾਉਣੀ ਹੈ, ਇਹ ਵੀ ਤਾਂ ਇੱਕ ਡਰ ਹੈ ਨਾ। ਦੇਖੋ ਜੇ ਵੋਟਾਂ ਦੀ ਗੱਲ ਕਰ ਲਓ ਤੇ ਪਰਿਵਾਰ ਦੇ ਵਿੱਚ ਕਿੰਨੀਆਂ ਸੀਟਾਂ ਨੇ, ਇਹ ਤਾਂ ਕਹਿੰਦੇ ਕਿ ਸਾਡੀ ਪਾਰਟੀ ਪੰਜਾਬ ਬੇਸਡ ਪਾਰਟੀ, ਉਹ ਪੰਜਾਬ ਬੇਸਡ ਪਾਰਟੀ ਨਹੀਂ ਹੈ, ਉਹ ਤੁਹਾਡੀ ਆਪਣੀ ਪਾਰਟੀ ਹੈ ਜਿਹਨੂੰ ਮਰਜ਼ੀ ਟਿਕਟ ਦੇ ਦਿਓ। ਮਜੀਠਾ ਸਾਹਿਬ ਦਾ ਮਨ ਬਣਿਆ ਵੀ ਆਪਾਂ ਸਿੱਧੂ ਦੇ ਖਿਲਾਫ ਲੜਨਾ ਤੇ ਉਹਨਾਂ ਦੇ ਧਰਮ ਪਤਨੀ ਜੀ ਨੂੰ ਉੱਥੋਂ ਖੜਾ ਕਰਤਾ, ਠੀਕ ਹੈ ਜੀ, ਆਪ ਪਿਤਾ ਜੀ ਖੜੇ ਹੋ ਗਏ, ਆਪਾਂ ਪਹਿਲਾਂ ਹੀ ਐਲਾਨ ਕਰ ਲਿਆ ਵੀ ਮੈਂ ਤਾਂ ਉੱਥੋਂ ਖੜਾ ਹੋਊਂਗਾ, ਤੇ ਕਿਹੜੀ ਪੋਲਿਟ ਬਿਊਰੋ ਦੀ ਤੁਹਾਡੀ ਕੀ ਕਹਿੰਦੇ ਮੀਟਿੰਗ ਹੋਈ ਸੀ, ਜਾਂ ਪਹਿਲਾਂ ਤੁਸੀਂ ਜੋ ਇਕੱਠੇ ਬਹਿ ਕੇ ਦਸ ਦਸ ਵੀਹ ਵੀਹ ਸੀਟਾਂ ਐਲਾਨ ਹੁੰਦੀਆਂ ਸੀ ਇਕੱਠੀਆਂ, ਵੀ ਅਕਾਲੀ ਦਲ ਨੇ ਪਹਿਲੀ ਜਾਰੀ ਕੀਤੀ, ਫਿਰ ਦੂਜੀ ਜਾਰੀ ਕੀਤੀ, ਫਿਰ ਤੀਜੀ ਜਾਰੀ ਕੀਤੀ। ਬਿਲਕੁਲ, ਇੱਕ ਚੀਜ਼ ਹੋਰ ਵੀ ਜਿਹੜੀ ਨੋਟ ਕਰਨ ਵਾਲੀ ਆ, ਜਿਵੇਂ ਐਤਕੀ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਉਹ ਲੱਗ ਰਹੀ ਹੈਗੀ ਹੈ, ਵੀ ਲੱਗਦਾ ਵੀ ਮਾਲਵੇ ਚ ਮਜ਼ਬੂਤ ਦਿਖ ਰਹੀ ਹੈ ਚਲੋ, ਲੇਕਿਨ ਪਿਛਲੀ ਵਾਰ ਪੰਜਾਬ ਜਿਵੇਂ ਸਾਰੇ ਹੀ ਆਮ ਆਦਮੀ ਪਾਰਟੀ ਮਗਰ ਮੋਹਿਤ ਹੋਇਆ ਹੋਇਆ ਕਹਿ ਲਓ ਐਂ ਸੀਗਾ, ਉਹਦੇ ਬਾਵਜੂਦ ਆਮ ਆਦਮੀ ਪਾਰਟੀ ਦੀਆਂ 20 ਸੀਟਾਂ ਆਈਆਂ ਸੀਗੀਆਂ, ਠੀਕ ਹੈ, ਤੇ ਟਾਈਮ ਤੇ ਜਾ ਕੇ ਹੁਣ ਪਤਾ ਨੀ ਪੰਜਾਬ ਚ ਕਿਹੜੀ ਖੇਡ ਖੇਡੀ। ਮੋਹਿਤ ਹੈ ਨੀ ਜੀ, ਇੱਕ ਹੋਰ ਚੀਜ਼ ਨੋਟ ਕਰੋ, ਐਤਕੀ ਮੋਹਿਤ ਹੈ ਨੀ, ਐਤਕੀ ਤਜਰਬੇ ਤੇ ਹੋਇਆ ਪਿਆ ਪੰਜਾਬ, ਤਜਰਬੇ ਤੇ ਹੋਇਆ ਹੋਇਆ, ਐਤਕੀ ਕੀ ਚੱਕਰ ਕੀ ਹੈ? ਆਹੀ ਚੀਜ਼ ਹੈ ਨਾ, ਪਿਛਲੀ ਵਾਰੀ ਮੋਹਿਤ ਸੀ, ਐਤਕੀ ਤਜਰਬਾ, ਉਹ ਕਹਿੰਦੇ ਤਜਰਬਾ ਕਰਨਾ, ਇੱਕ ਵਾਰੀ ਤਾਂ ਦੇਖਣਾ ਹੈ। ਹਾਂ, ਇਹ ਇਹੀ ਕਹਿਣ ਲੱਗਿਆ ਸੀ ਮੈਂ, ਐਤਕੀ ਜਿਹੜਾ ਹੈਗਾ ਵੀ ਯਾਰ ਦੋ ਦੇਖ ਲਈਆਂ ਤੀਜੀ ਦੇਖ ਲਈਏ, ਹਾਂ, ਤੇ ਐਤਕੀ ਕਈ ਕਨਸੈਪਟ ਕਲੀਅਰ ਵੀ ਹੋਣਗੇ ਸ਼ਾਇਦ ਪੰਜਾਬੀਆਂ ਦੇ ਵੀ, ਯਾਰ ਇਹਦੇ ਵਿੱਚ ਵੀ ਪ੍ਰੋਬਲਮ ਨੇ, ਸਾਰਾ ਕੁਝ ਹੈਗਾ, ਚਲੋ ਦੇਖ ਲੈਂਦੇ ਕੀ ਰੰਗ ਲਾਉਂਦਾ ਹੈਗਾ। ਦੂਜੀ ਚੀਜ਼ ਹੈਗੀ ਆ ਵੀ ਸ਼ਾਇਦ ਜਿਹੜੇ ਵੱਡੇ ਮੁੱਦੇ ਨੇ ਨਾ ਇਸ਼ੂ ਬਣਨੇ ਚਾਹੀਦੇ, ਜਿਹੜੇ ਕਿ ਖਾਸ ਕਰਕੇ ਆਪਾਂ ਸੋ ਕਾਲ ਪੜ੍ਹੇ ਲਿਖੇ ਗੱਲਾਂ ਕਰਦੇ ਹਾਂ ਵੀ ਦੇਖੋ ਜੀ ਇਹ ਤਾਂ ਫੈਡਰਲਿਜ਼ਮ ਦੀ ਗੱਲ ਨੀ ਕਰਦੇ, ਹੈ ਨਾ, ਇਹ ਤਾਂ ਜੀ ਵੀ ਆਹ ਦੇਖੋ ਕਿਹੜੇ ਕਿਹੜੇ ਕਾਰਡ ਖੇਡੀ ਜਾਂਦੇ ਆ, ਸ਼ਾਇਦ ਲੋਕਾਂ ਨੂੰ ਪਤਾ ਵੀ ਲੋਕਾਂ ਦੀ ਨਾ ਆਸਾਂ ਵੀ ਬਹੁਤ ਘੱਟ ਗਈਆਂ ਵੀ ਚਲੋ ਜੀ ਇਹ ਬਿਜਲੀ ਇਹਨੇ ਦਿੱਲੀ ਦੇ ਵਿੱਚ ਸਸਤੀ ਕੀਤੀ ਹੈ, ਇੱਥੇ ਵੀ ਕਰ ਦੂਗਾ, ਮਾੜੀ ਮੋਟੀ ਜਿਹੜੀ ਕਰਪਸ਼ਨ ਹੈ ਉੱਥੇ ਥੱਲੇ ਪਾਈ ਹੈ। ਦੇਖੋ ਉਹ ਚੀਜ਼ ਮੈਂ ਮੰਨ ਗਿਆ, ਦੇਖੋ ਉਹਦੇ ਵਿੱਚ ਜੇ ਇਹਦਾ ਮਸਲਾ ਹੁੰਦਾ ਤਾਂ ਬਟਾਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਇੰਡਸਟਰੀਅਲ ਲਿਸਟ ਨੂੰ ਇੰਟਰਸਟ ਫ੍ਰੀ ਲੋਨ ਦੇਣ ਦੀ ਗੱਲ ਹੁੰਦੀ ਹੈ, ਉੱਥੇ ਉਹ ਵੀ ਅਸਰ ਕਰ ਰਿਹਾ। ਉਹ ਛੋਟੇ ਜਿਹੜੇ ਕਾਰੋਬਾਰੀ ਨੇ ਜਾਂ ਫੈਕਟਰੀ ਵਾਲੇ ਨੇ ਜਾਂ ਖਰਾਦੀਏ ਨੇ ਜਾਂ ਜਿਹਨਾਂ ਨੇ ਕੰਮ ਕਰਨਾ, ਜਿਹੜੇ ਔਖੇ ਨੇ ਇਸ ਚੀਜ਼ ਤੋਂ, ਜਿਹਨਾਂ ਦਾ ਬਿਜ਼ਨਸ ਡੁੱਬ ਗਿਆ, ਉਹ ਉਹਨਾਂ ਦੇ ਉੱਤੇ ਇਹ ਬਹੁਤ ਜ਼ਿਆਦਾ ਅਫੈਕਟ ਕੀਤਾ ਉਹਨਾਂ ਨੇ, ਹੈਗਾ ਬੋਲਦੇ ਨੇ ਉਹ। ਮਸਲਾ ਕਹਿਣ ਦਾ ਇਹ ਵੀ ਜਿਹੜੇ ਲੋਕਾਂ ਦੇ ਨਾ ਆਪਣੇ ਬਹੁਤ ਨਿੱਜੀ ਮਸਲੇ ਹੁੰਦੇ ਹੈਗੇ ਨੇ, ਕਹਿਣ ਦਾ ਮਤਲਬ ਮੇਰਾ ਇਹ ਸੀ ਤੁਸੀਂ ਵੀ ਉਹੀ ਕਹਿਣਾ ਚਾਹੁੰਦੇ ਮੇਰੇ ਵਾਲੀ ਗੱਲ, ਵੀ ਉਹ ਮਸਲੇ ਨੇ ਨਾ ਜਿਹੜੇ ਉਹ ਬਹੁਤ ਮਿਹਨਤ ਰੱਖਦੇ ਹੈਗੇ ਨੇ, ਵੀ ਜਾਂ ਸਾਡਾ ਇਹਦੇ ਤੋਂ ਚਲੋ ਖਹਿੜਾ ਛੁੱਟ ਜੀ ਆਹ ਮੋਢੀਆਂ ਚੀਜ਼ਾਂ ਹੋ ਜਾਣ, ਤੇ ਦਿੱਲੀ ਵਾਲਾ ਤਜਰਬਾ ਇਹਨਾਂ ਨੇ ਕੀਤਾ ਹੀ ਆਇਆ ਵੀ ਆਹ ਛੋਟੇ ਛੋਟੇ ਵੀ ਆਹ ਮੁਹੱਲਾ ਕਲੀਨਿਕ ਹੋ ਗਏ ਜੀ, ਅਸੀਂ ਜੀ ਆਹ ਤੁਹਾਨੂੰ ਪਾਣੀ ਦੀ ਸਹੂਲਤਾਂ ਆਏ ਦਿੰਦੇ ਹਾਂ, ਅਸੀਂ ਜੀ ਤੁਹਾਨੂੰ ਬਿਜਲੀ ਦੀ ਆਏ ਦਿੰਦੇ ਹਾਂ, ਤੇ ਉਹ ਲੋਕ ਪੰਜਾਬ 'ਚ ਵੀ ਸਿੱਧੀ ਜੀ ਗੱਲ ਬੇਸਿਕ ਚੀਜ਼ਾਂ ਤਾਂ ਇਹੀ ਹੈਗੀ, ਉਹ ਦੇਖਦੇ ਹੈਗੇ ਨੇ ਵੀ ਉਹ ਹੁਣ ਦੇਖਣਗੇ, ਤੇ ਬਾਕੀ ਆਮ ਆਦਮੀ ਪਾਰਟੀ ਲਈ ਚੁਣੌਤੀ ਇਹ ਆ ਜੇ ਆਉਂਦੇ ਨੇ, ਹਾਲੇ ਜੇ ਆਪਣੀ ਉਸੇ ਤਰ੍ਹਾਂ ਬਰਕਰਾਰ ਆ, ਜੇ ਆਉਂਦੇ ਨੇ ਆਪਾਂ ਸਿੱਧਾ ਤਾਂ ਕਹਿ ਨਹੀਂ ਸਕਦੇ, ਹਾਂ, ਤੇ ਜੇ ਆਉਂਦੇ ਨੇ ਤਾਂ ਇਹ ਚੁਣੌਤੀ ਵੀ ਦਿੱਲੀ ਜਿਹੜਾ ਹੈਗਾ ਇੱਕ ਪੂਰੀ ਤਰ੍ਹਾਂ ਅਰਧ ਸਟੇਟ ਹੈਗਾ ਵਾ, ਹੈ ਜਾਂ ਉਹਨੂੰ ਇੱਕ ਵੱਡਾ ਸ਼ਹਿਰ ਕਹਿ ਲਓ, ਪੰਜਾਬ ਇੱਕ ਸਟੇਟ ਹੈ, ਤੇ ਪੰਜਾਬ ਦੇ ਵਿੱਚ ਉਹ ਚੀਜ਼ਾਂ ਉਸ ਤਰ੍ਹਾਂ ਨਾਲ ਇੰਪਲੀਮੈਂਟ ਹੋਣਗੀਆਂ ਕਿ ਨਹੀਂ, ਕਿਉਂਕਿ ਦਿੱਲੀ ਦਾ ਸੁਭਾਅ ਤਾਂ ਅਲੱਗ ਹੈ ਤੇ ਪੰਜਾਬ ਦਾ ਬਿਲਕੁਲ ਅਲੱਗ ਹੈ, ਤੇ ਉੱਥੇ ਕਿੰਨਾ ਕੁ ਜਿਹੜਾ ਹੈਗਾ ਕਾਮਯਾਬ ਹੋਣਗੇ ਇੱਕ ਚੁਣੌਤੀ ਰਹੂਗੀ।
ਬਾਕੀ ਇਹ ਹੈਗਾ ਵੀ ਇੱਕ ਚੀਜ਼ ਤਾਂ ਸ਼ਾਇਦ ਮੇਰੇ ਖਿਆਲ ਲੋਕਾਂ ਨੂੰ ਵੀ ਕਲੀਅਰ ਹੋ ਗਈ ਵੀ ਆਹ ਜਿਹੜਾ 14 ਵਾਲਾ ਕੰਮ ਸੀ ਨਾ 14 ਪਿੱਛੇ ਜਿਵੇਂ ਸੀਗੇ ਵੀ ਇਹ ਤਾਂ ਇੱਕ ਕੋਈ ਇਨਕਲਾਬੀ ਪਾਰਟੀ ਹੈ ਜੀ ਆਏ ਆ ਫਲਾਨਾ ਉਹ ਤਾਂ ਕੁਛ ਨੀ ਰਿਹਾ ਹੁਣ ਸਿਰਫ ਲੋਕ ਇਸ ਐਂਗਲ ਤੋਂ ਹੀ ਪਰਖ ਰਹੇ ਨੇ ਕਿ ਯਾਰ ਆਹ ਦੋ ਦੇਖ ਲਈ ਤੀਜੀ ਵੀ ਦੇਖ ਕੇ ਦੇਖ ਲਓ ਵਰਤ ਕੇ ਦੇਖ ਲਓ ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਦੇਣ ਦੇ ਲਈ ਮਿਹਰਬਾਨੀ ਜੀ ਸੋ ਪ੍ਰੋਗਰਾਮ ਦੇ ਵਿੱਚ ਅੱਜ ਬੜਾ ਟਾਈਟ ਚੱਲ ਰਿਹਾ ਅਤੇ ਆਪਾਂ ਹੁਣ ਥੋੜ੍ਹੀ ਦੇਰ ਬਾਅਦ ਇੱਕ ਬ੍ਰੇਕ ਲੈਂਦੇ ਹਾਂ ਅਤੇ ਬ੍ਰੇਕ ਤੋਂ ਬਾਅਦ ਫਿਰ ਮਿਲਾਂਗੇ ਡਾਕਟਰ ਸ਼ਿੰਦਰ ਕੌਰ ਹੋਰੀ ਸਾਡੇ ਨਾਲ ਜੁੜਨਗੇ ਉਹਨਾਂ ਨਾਲ ਵੀ ਸਮਾਜ ਦਾ ਇੱਕ ਅਹਿਮ ਮਸਲਾ ਜਿਹੜਾ ਉਹਦੇ ਉੱਤੇ ਗੱਲਬਾਤ ਕਰਾਂਗੇ